KRPI 1550 AM ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਮੇਜ਼ਬਾਨ ਹਰਜੀਤ ਸਿੰਘ ਗਿੱਲ। 12:32 ਹੋ ਗਏ ਤੇ 2 ਸਤੰਬਰ ਹੋ ਗਿਆ ਵਾਰਾ 2021 ਦਾ ਤੇ ਦਿਨ ਵੀਰਵਾਰ ਅੱਜ 19 ਭਾਦੋਂ ਨਾਨਕ ਸੰਮਤ 553। ਅਹਲਨ व सहलन या फलक। ਹੁਣੇ ਸਦੀ ਨਿਊਟਨ ਤੋਂ ਐਨਡੀਪੀ ਦੇ ਉਮੀਦਵਾਰ ਅਵਨੀਤ ਸਿੰਘ ਜੌਲ ਗੱਲਬਾਤ ਕਰਨਗੇ। ਅਵਨੀਤ ਜੌਲ ਬਾਰੇ ਦੱਸਾਂਗਾ ਤੁਹਾਨੂੰ ਵੀ ਕੌਣ ਮੁੰਡਾ ਹੈ, ਕੀ ਕੰਮ ਕਰਦਾ ਰਿਹਾ, ਕਿੰਨੀ ਪੜ੍ਹਾਈ ਕੀਤੀ ਹੋਈ ਹੈ। ਅਵਨੀਤ ਜੌਲ ਤੋਂ ਬਾਅਦ ਅਗਲੇ ਹਿੱਸੇ ਦੇ ਵਿੱਚ ਫਿਰ ਮੈਂ ਘੁੱਦਾ ਸਿੰਘ ਦੀ ਇੱਕ ਗੱਲਬਾਤ ਤੁਹਾਨੂੰ ਸੁਣਾਉਣੀ ਹੈ। ਘੁੱਦਾ ਸਿੰਘ ਸ਼੍ਰੀਨਗਰ ਤੋਂ ਲੇਹ ਨੂੰ ਸੜਕ ਤੇ ਤੁਰਿਆ ਫਿਰਦਾ ਸਾਈਕਲ ਤੇ ਨਹੀਂ, ਸਾਡੇ ਮਾਲਵੇ ਵਾਲੇ ਸਾਈਕਲ ਤੇ 6ਵਾਂ ਦਿਨ ਅੱਜ ਕਾਰਗਿਲ ਤੋਂ ਟੱਪ ਗਿਆ, ਲੇਹ ਨੂੰ ਪਹੁੰਚਣਾ। ਕਾਰਗਿਲ ਤੇ ਲੇਹ 2 ਜ਼ਿਲ੍ਹੇ ਨੇ ਤੇ ਜ਼ੋਰ ਲੱਗਿਆ ਪਿਆ ਤੇ ਉਸ ਦੀ ਗੱਲਬਾਤ ਥੋੜੀ ਬਹੁਤੀ ਸੁਣਾਉਂਗਾ। ਹਿੰਦੀ ਬੋਲਣ ਲੱਗਾ, ਰਾਜ ਹਿੰਦੀ ਸੁਣਾਉਣੀ ਤੇ ਫਿਰ ਬਜ਼ੁਰਗਾਂ ਦੀ ਅੱਜ ਮਾਪਿਆਂ ਦੀ ਗੱਲ ਮੈਂ ਕਰਨੀ ਹੈ ਜਿਹੜੇ ਸੀਨੀਅਰ ਸਿਟੀਜ਼ਨ ਨੇ ਤੇ ਜਿਨ੍ਹਾਂ ਨੂੰ ਪੈਨਸ਼ਨ ਆਉਂਦੀ ਹੈ। ਉਹ ਪੈਨਸ਼ਨ ਹੈ ਜਿਹੜੀ ਹੈ ਉਹ ਪੈਨਸ਼ਨ ਨੂੰ ਉਹ ਕਿਵੇਂ ਵਰਤਦੇ ਆ ਤੇ ਕਿਵੇਂ ਵਰਤਣੀ ਚਾਹੀਦੀ ਹੈ ਤੇ ਪੈਨਸ਼ਨ ਤੇ ਹੱਕ ਕਿਹਦਾ। ਅੱਜ ਮੈਂ ਇਸ ਗੱਲ ਤੇ ਕਰਨੀ ਆ। ਮੇਨ ਸਟ੍ਰੀਮ ਦੇ ਲੋਕ ਜਿਹੜੇ ਗੋਰੇ ਬਜ਼ੁਰਗ ਨੇ ਉਹ ਵੀ ਕੇਅਰ ਹੋਮ ਦੇ ਵਿੱਚ ਨੇ ਤੇ ਉਹਨਾਂ ਨੂੰ ਪੈਨਸ਼ਨਾਂ ਮਿਲਦੀਆਂ ਨੇ। ਮੈਂ ਤੁਹਾਨੂੰ ਦੱਸੂ ਇੱਕ ਕੇਸ ਕਿ ਪੈਨਸ਼ਨ ਦਾ ਫਾਇਦਾ ਉਹ ਕਿਵੇਂ ਲੈਂਦੇ ਆ, ਕਿਹੜੀਆਂ ਫੈਸਿਲਿਟੀਆਂ 'ਚ ਰਹਿੰਦੇ ਆ, ਕਿਵੇਂ ਰਹਿੰਦੇ ਆ। ਤੇ ਤੁਸੀਂ ਸ਼ਾਮਲ ਹੋਣਾ 8144 247 1550 184424715550। ਆਪਣਾ ਹੱਥਲਾ ਫੋਨ ਹੈ ਜਿਹੜਾ ਉਹ 604-729-1224 6047291224। ਗੁਰਾਂ ਦਾ ਦਰਸ਼ ਵਡੇਰਾ ਹੈ, ਗੁਰਾਂ ਤੋਂ ਕਾਹਦਾ ਪਰਦਾ ਹੈ। ਕੁੜੀਆਂ ਕੇਸ ਬਹਾਉਂਦੀਆਂ ਨੇ ਸੂਰਜ ਧੁੱਪਾਂ ਕਰਦਾ ਹੈ। ਇੰਨੀਆਂ ਸੋਹਣੀਆਂ ਕੰਘੀਆਂ ਨੇ, ਲੱਗਦਾ ਰੱਬ ਤੋਂ ਮੰਗੀਆਂ ਨੇ। ਇਹਨਾਂ ਦਾ ਦਾਜ ਵੀ ਕੱਟਣਾ ਹੈ, ਅਜੇ ਤੱਕ ਕੋਠਾ ਛੱਤਣਾ ਹੈ। ਦੁਨੀਆ ਦਮੜੇ ਚੱਬਦੀ ਹੈ, ਪੈਸਾ ਘੋਲ ਕੇ ਪੀਂਦੀ ਹੈ। ਜੀ ਤੁਹਾਡੇ ਕਾਜ ਰਚਾਉਣੇ ਨੇ, ਚੋਖੀ ਰਕਮ ਲੜੀਂਦੀ। ਇਹ ਫੱਗਣ ਦੇ ਗਲ ਪੱਤਿਆਂ ਦੇ ਹਾਰ ਹਮੇਲਾਂ ਵਰਗੀਆਂ ਨੇ, ਆਲੀਆਂ ਭੋਲੀਆਂ ਉਮਰਾਂ ਦੇ ਵਿਸਰੇ ਖੇਲਾਂ ਵਰਗੀਆਂ ਨੇ। ਇਹ ਧੂੜਾਂ ਬਾਵਰੀਆਂ ਹੋਈਆਂ ਨੇ, ਕਿੱਥੇ ਕੁ ਜਾ ਕੇ ਬਹਿਣਾ ਹੈ। ਸੰਧੂਰੀ ਟਿੱਬਿਆਂ ਦਾ ਝਾਕਾ ਹਵਾ ਵਿੱਚ ਤਰਦਾ ਰਹਿਣਾ ਹੈ। ਇਹ ਕੁੜੀਆਂ ਕੰਸਾ ਪੂਜਦੀਆਂ ਤੇ ਸੁੱਚੇ ਸੁਹਜ ਦਾ ਚਸ਼ਮਾ ਨੇ। ਜਿਨ੍ਹਾਂ ਨੇ ਜੰਮਿਆ ਮਾਪਿਆਂ ਨੇ, ਇਹਨਾਂ ਨੂੰ ਮਾਰਿਆ ਰਸਮਾਂ ਨੇ। ਕਿ ਦਿਲ ਵਿੱਚ ਹੌਲ ਜਾ ਪੈਂਦਾ ਹੈ, ਬਾਪੂ ਚੁੱਪ ਰਹਿੰਦਾ ਹੈ। ਦੁਨੀ ਦੇ ਬਾਗ 'ਚ ਵਸਦੇ ਨੂੰ ਕੁੜੇ ਕੀ ਹੋ ਗਿਆ ਹੱਸਦੇ। ਇਹ ਮਹਿੰਦੀ ਚੜ ਜੇ ਸੂਹੀ ਜ਼ਮੀਨਾਂ ਗਹਿਣੇ ਧਰਦਾ ਹੈ। ਕੁੜੀਆਂ ਕੇਸ ਵਾਹੁੰਦੀਆਂ ਨੇ, ਸੂਰਜ ਧੁੱਪਾਂ ਕਰਦਾ ਹੈ। ਇਹ ਸੂਹੀ ਪੱਕਦੇ ਚਾਨਣ ਨੂੰ ਜਦੋਂ ਖਾਦਾਂ ਵਿੱਚ ਸੇਕਦੀਆਂ ਤਾਂ ਮਾਂ ਦੇ ਵਿਆਹ ਵਾਲੇ ਲੀੜੇ ਉੱਤੋਂ ਪਾਪਾ ਵੇਖਦੀਆਂ। ਇਹਨਾਂ ਦੇ ਵੀਰਾ ਨਹੀਂ ਹੋਇਆ, ਸਿਰਾਂ ਤੇ ਚੀਰਾ ਨਹੀਂ ਹੋਇਆ। ਇਹ ਜਿਹੜੇ ਤਾਰੇ ਜਗਦੇ ਨੇ ਇਹਨਾਂ ਨੂੰ ਵੀਰੇ ਲੱਗਦੇ ਨੇ। ਇਹਨਾਂ ਦੇ ਪੈਰ ਭੰਭੀਰੀਆਂ ਨੇ, ਕੰਮੀ ਧੰਦੀ ਰੁਚੀਆਂ ਨੇ, ਖੁੱਲੀ ਗੰਢ ਦੇ ਵਰਗੀਆਂ ਤੇ ਫੇਰ ਵੀ ਕਾਹਤੋਂ ਗੁੱਝੀਆਂ ਨੇ। ਇਹਨਾਂ ਨੂੰ ਖਾਦਾ ਪਚਦਾ ਹੈ, ਇਹ ਸੋਲੇ ਰੱਬ ਦੇ ਗਾਉਂਦੀਆਂ ਨੇ। ਇਹ ਰਾਹ ਦੇ ਕੱਖਾਂ ਕੰਡਿਆਂ ਨੂੰ ਸਿਰ ਦਾ ਤਾਜ ਬਣਾਉਂਦੀਆਂ ਨੇ। ਜੋ ਸਾਖਰਤਾ ਦੀਆਂ ਲਹਿਰਾਂ ਨੇ ਇਹਨਾਂ ਦੇ ਘਰ ਵਿੱਚ ਵੜੀਆਂ ਨਹੀਂ। ਇਹਨਾਂ ਦੇ ਵਰਕੇ ਪਲਟੇ ਨੇ, ਹੱਥਾਂ ਵਿੱਚ ਕਲਮਾਂ ਫੜੀਆਂ ਨਹੀਂ। ਇਹਨਾਂ ਨੇ ਚੁੱਲ੍ਹੇ ਡਾਉਣੇ ਨੇ, ਇਹਨਾਂ ਨੇ ਘਰ ਵਸਾਉਣੇ ਨੇ। ਇਹ ਗੁੱਡੀਆਂ ਆਪ ਤਾਂ ਪੜ੍ਹੀਆਂ ਨਹੀਂ, ਇਹਨਾਂ ਨੇ ਪੁੱਤ ਪੜ੍ਹਾਉਣੇ ਨੇ। ਦਿਲਾਂ ਦਾ ਦਰਦ ਪਛਾਣਦੀਆਂ ਧੀਆਂ ਬਿਨ ਕਿੱਥੇ ਸਦਾ ਹੈ। ਕੁੜੀਆਂ ਕੇਸ ਵਾਹੁੰਦੀਆਂ ਨੇ, ਸੂਰਜ ਧੁੱਪਾਂ ਕਰਦਾ ਹੈ। ਕੁੜੀਆਂ ਕੇਸ ਵਾਹੁੰਦੀਆਂ ਨੇ, ਸੂਰਜ ਧੁੱਪਾਂ ਕਰਦਾ ਹੈ। ਜਿਨ੍ਹਾਂ ਦੇ ਘਰੇ ਧੀ ਹੈ ਅੱਜ ਨਿੱਘੀ ਜੱਫੀ ਪਾ ਕੇ ਮੱਥਾ ਚੁੰਮ ਕੇ ਧੀ ਦਾ ਕਿਹੋ ਵਿਦਾਤਿਆ ਸ਼ੁਕਰ ਹੈ ਤੇਰਾ। ਹਰਮਨਜੀਤ ਨੇ ਲਿਖਿਆ। ਅਵਨੀਤ ਸਿੰਘ ਜੌਲ ਉਹਨਾਂ ਦੀ ਪਿਛਲੇ ਦਿਨੀ ਤੁਸੀਂ ਜਦ ਐਨਡੀਪੀ ਦੇ ਕੈਂਡੀਡੇਟ ਵਜੋਂ ਡਿਬੇਟ ਸੁਣੀ, ਫੈਮਿਨਿਸਟ ਫੋਰਨ ਪਾਲਿਸੀ ਤੇ ਜਿਹੜੀ ਗੱਲਬਾਤ ਚੱਲੀ, ਉਹਦੇ ਬਾਅਦ ਸਾਰੇ ਦੇਖਣ ਲੱਗੇ ਮੁੰਡਾ ਕੌਣ ਹੈ ਜਿਹੜਾ ਤਿੱਖਾ ਇੰਨਾ ਬੋਲਦਾ ਹੈ, ਵਧੀਆ ਇੰਨਾ ਬੋਲਦਾ ਹੈ। ਅਵਨੀਤ ਸਿੰਘ ਜੌਹਲ ਕਈ ਵਾਰ ਤੁਸੀਂ ਲੋਕਾਂ ਦੇ ਇਕੱਠ 'ਚ ਨਹੀਂ ਘੁੰਮਦੇ, ਇਹਦਾ ਇਹ ਨਹੀਂ ਮਤਲਬ ਉਹ ਕਮਿਊਨਿਟੀ 'ਚ ਨਹੀਂ ਰਹਿੰਦੇ। ਅਵਨੀਤ ਸਿੰਘ ਜੌਹਲ ਨਿਊਟਨ ਦੇ ਵਿੱਚ ਉਹਦੇ ਮਾਪਿਆਂ ਦਾ ਘਰ ਹੈ ਤੇ ਇੰਗਲੈਂਡ ਦਾ ਜੰਪ ਵਾਲਾ ਇਹ ਮੁੰਡਾ ਤੇ ਬੈਚਲਰ ਜਿਹੜੀ BA ਤੇ ਡਬਲ ਮੇਜਰ ਫ੍ਰੈਂਚ ਤੇ ਸਪੈਨਿਸ਼ ਕੀਤੀ ਹੈ। ਰਿਸਰਚ ਦਾ ਉਹਦਾ ਫੋਕਸ ਇੰਟਰਨੈਸ਼ਨਲ ਸਪੇਸ ਲਾ ਤੇ 1 ਸਾਲ ਉਹ ਪ੍ਰੈਜ਼ੀਡੈਂਟ ਰਿਹਾ ਆਰਟ ਅੰਡਰ ਗ੍ਰੈਜੂਏਟ ਸੁਸਾਇਟੀ ਦਾ। 1 ਸਾਲ ਉਹ ਇਲੈਕਟਡ ਮੈਂਬਰ ਹੈ UBC ਵੈਨਕੂਵਰ ਸੈਨੇਟ ਦਾ। ਪ੍ਰੈਜ਼ੀਡੈਂਟਸ ਐਂਟਰੈਂਸ ਸਕਾਲਰਸ਼ਿਪ, ਪ੍ਰੈਜ਼ੀਡੈਂਟਸ ਅਵਾਰਡ ਫॉर ਆਊਟਸਟੈਂਡਿੰਗ ਕੰਟਰੀਬਿਊਸ਼ਨ ਟੂ ਲੀਡਰਸ਼ਿਪ ਐਂਡ ਲਰਨਿੰਗ ਸੌਰਡਰ ਸਕੂਲ ਆਫ ਬਿਜ਼ਨਸ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ। ਤੇ ਸਟੋਰੀ ਸਲੈਮ ਚੈਂਪੀਅਨ ਵੀ ਰਿਹਾ, ਸਟੋਰੀ ਟੈਲਰ ਹੈ, ਬਹੁਤ ਵਧੀਆ।
ਤੇ ਹਾਕੀ ਖੇਲਦਾ, ਸਨਰਨ ਦੇ ਵਿੱਚ ਭੱਜਦਾ। ਬਹੁਤ ਕੰਮ ਕੀਤੇ ਨੇ ਲੀਡਰਸ਼ਿਪ ਦੇ ਵਿੱਚ, ਜਿਹੜਾ ਈਵਨ ਗ੍ਰੇਡ 10 ਗ੍ਰੇਡ 11 ਦੇ ਵਿੱਚੋਂ ਹੀ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਕੈਨੇਡੀਅਨ ਮੈਂਟਲ ਹੈਲਥ ਐਸੋਸੀਏਸ਼ਨ ਦਾ ਹਾਊਸਿੰਗ ਮੈਨੇਜਰ ਤੇ ਪ੍ਰੋਜੈਕਟ ਡਾਇਰੈਕਟਰ ਰਿਹਾ 10 ਤੋਂ 12 ਤੋਂ 13 ਗ੍ਰਾਸ ਰੂਟਸ ਤੇ BCNDP ਲਈ ਬੜਾ ਕੰਮ ਕੀਤਾ ਉਹਨਾਂ ਨੇ। ਮੈਂ ਤੁਹਾਨੂੰ ਦੱਸਿਆ ਕਿ ਹੈਰੀ ਬੈਂਸ ਉਹਨਾਂ ਦੇ ਨਾਲ ਬਹੁਤ ਚਿਰ ਦਾ ਜੁੜਿਆ ਹੈ ਅਵਨੀਤ ਜੌਹਲ, ਤੇ ਹੁਣ 2013 ਤੋਂ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟ ਰਿਕਰੂਟਰ ਆਇਆ ਉਹ, ਜਿਹਦੇ ਵਿੱਚ ਯੂਨੀਵਰਸਿਟੀ ਦੀ ਲਈ ਇੰਟਰਨੈਸ਼ਨਲ ਸਟੂਡੈਂਟਸ ਨੂੰ ਐਡਵਾਈਜ਼ ਕਰਨਾ, ਉਹਨਾਂ ਨੂੰ ਲੈ ਕੇ ਆਉਣਾ, ਪੇਰੈਂਟਸ ਨਾਲ ਉਹਨਾਂ ਦੀ ਗੱਲ ਤੇ ਸੁਪਰਵਾਈਜ਼ ਕਰਨਾ, ਡਿਵੈਲਪ ਕਰਨਾ ਲੀਡਰਸ਼ਿਪ ਸਕਿੱਲਸ ਤੇ। ਸੋ ਬਹੁਤ ਜਿਹੜਾ ਬਹੁਤ ਹੋਰ ਗੱਲਾਂ ਅਵਨੀਤ ਜੌਹਲ ਦੀਆਂ ਜਿਹੜੀਆਂ ਉਸਨੇ ਕੀਤੀਆਂ। ਸਟਾਰ ਤੇ 132 ਤੇ ਉਹਦਾ ਘਰ ਹੈ। ਯੈਸ, ਯੂਨੀਵਰਸਿਟੀ ਪੜ੍ਹਦੇ ਹੋਏ ਯੂਨੀਵਰਸਿਟੀ ਦੇ ਵਿੱਚ ਵੀ ਉਹਨੇ ਇੱਕ ਕੋਂਡੋ ਲਿਆ ਹੈ। ਇਹ ਕੋਈ ਕਹਾਣੀ ਥੋੜਾ। ਹੁਣ ਮੈਂ ਜਿੱਥੇ ਪਿੰਡ ਜੰਮਿਆ ਪਿਛਲੇ ਮਕਸੂਦੜੇ, ਤੇ ਜਿੱਥੇ ਮਰਜ਼ੀ ਮੈਂ ਦੁਨੀਆ 'ਚ ਫਿਰੀ ਜਾਵਾਂ, ਮੈਂ ਕਿਵੇਂ, ਮੈਨੂੰ ਪਿੰਡ ਵਾਲਾ ਕੋਈ ਕਹਿ ਸਕਦਾ ਤੂੰ ਮਕਸੂਦ ਇਹਨਾਂ ਦਾ? ਗੱਲ ਤਾਂ ਕਰਕੇ ਦਿਖਾਵੇ। ਘਰ, ਜੱਦੀ ਜਾਇਦਾਦ, ਜ਼ਮੀਨ ਸਭ ਕੁਛ ਉੱਥੇ ਆ। ਉਹ ਗਲੀਆਂ ਦੇ ਵਿੱਚ ਜੀਵਨ ਬਤੀਤਿਆ, ਤੇ ਉਹੀ ਗਲੀਆਂ ਤੇ ਉਹੀ ਮਿੱਟੀ 'ਚ ਜਾ ਕੇ ਕਿਸੇ ਨੂੰ ਸੌਣਾ, ਇਹ ਮਨ ਦਾ ਮਾਣ ਹੈ ਆਪਣਾ ਸਾਰਿਆਂ। ਅਵਨੀਤ ਸਿੰਘ ਜੌਹਲ ਜਿਹੜੇ ਰੁਕੀਜ਼ ਹੁੰਦੇ ਆ ਨਾ, ਜਿਹੜੇ ਮੈਂ ਵੀ ਵੇਖਿਆ 19 'ਚ ਅਵਨੀਤ ਹੈ, ਰਾਜੀ ਤੂਰ ਹੈ, ਰਾਜੀ ਤੂਰ ਬਾਰੇ ਵੀ ਤੁਹਾਨੂੰ ਦੱਸਦਾ ਫਲੀਟਵੁੱਡ ਦੇ ਵਿੱਚ। ਯਾਰ ਜਿਗਰਾ ਚਾਹੀਦਾ ਬੈਲਟ ਦੇ ਉੱਪਰ ਨਾਂ ਲਿਖਾਉਣ ਲਈ। ਜਦ ਹਨੇਰੀ ਆਈ ਹੋਵੇ ਵੀ ਲਿਬਰਲ ਆ ਗਈ ਜੀ, ਲਿਬਰਲ ਆ ਗਈ ਜੀ, ਮੈਜੋਰਟੀ ਆ ਗਈ ਜੀ, ਟਰੂਡੋ ਬਣ ਗਿਆ ਜੀ ਟਰੂਡੋ, ਉਸ ਸਮੇਂ ਬੈਲਟ ਤੇ ਨਾਂ ਲਿਖਾਉਣਾ ਜਿਗਰਾ ਚਾਹੀਦਾ। ਤੇ ਜਿੰਨੇ ਸ਼ੁਰੂਆਤ ਵਾਲੇ ਨੂੰ ਇਸ ਤਰ੍ਹਾਂ ਹੀ ਹੁੰਦੇ ਨੇ। ਉਹਦਾ ਇਹ ਨਹੀਂ ਮਤਲਬ ਵੀ ਤੁਸੀਂ ਇੱਥੇ ਰਹਿਣਾ, ਇਹ ਮਾਪਦੰਡ ਥੋੜਾ ਇਹ ਹੁੰਦਾ ਮੈਂ ਇੱਥੇ ਰਹਿਣਾ, ਮੇਰਾ ਬਿਜ਼ਨਸ ਇੱਥੇ, ਮੈਂ ਜਵਾਕ ਇੱਥੇ ਜੰਮੇ ਨੇ। ਕਿਹੜਾ ਕੱਦੂ 'ਚ ਤੀਰ ਮਾਰਤਾ, ਇੱਥੇ ਦੁਨੀਆ ਬਹੁਤ ਰਹਿੰਦੀ ਹੈ। ਸੋ ਅਵਨੀਤ ਜੌਹਲ ਨਾਲ ਅੱਜ ਗੱਲਬਾਤ ਕਰਦੇ ਹਾਂ, ਕੀ ਵਿਜ਼ਨ ਆ, ਕੀ ਕਰਨਾ ਚਾਹੁੰਦੇ। ਅਵਨੀਤ, ਸਵਾਗਤ, ਸਤਿ ਸ੍ਰੀ ਅਕਾਲ। Thank you very much for the introduction. What you done, which I really appreciate. We had experienced education there. Really appreciate that. Sare sonwar nu sat sri akal. Nale aj bade khushi dal ਮੈਨੂੰ ਮੌਕਾ ਮਿਲਿਆ ਇੱਥੇ ਤੁਹਾਡਾ ਪ੍ਰੋਗਰਾਮ ਆਉਣ ਦਾ, ਨਾਲੇ ਸਾਰੇ ਨਾਲ ਗੱਲਾਂ ਕਰਨ ਦਾ, ਨਾਲੇ ਆਪਣਾ ਵਿਚਾਰ ਵੀ ਦੱਸਣ ਦਾ। Thank you very much for having me on the show. ਤੇ ਸ਼ੁਰੂ 'ਚ ਮੈਂ ਦੱਸਾਂ, ਜਿਵੇਂ ਅਸੀਂ ਆਏ ਆ ਨਾ ਉੱਥੋਂ, ਸਾਡੀ ਪੰਜਾਬੀ ਬਹੁਤ ਫਲੂਐਂਟ ਹੈ, ਅਸੀਂ ਅੰਗਰੇਜ਼ੀ ਘੱਟ ਬੋਲਦੇ ਹਾਂ, ਪੰਜਾਬੀ ਵੱਧ ਬੋਲਦੇ ਹਾਂ। ਤੁਸੀਂ ਇੱਥੇ ਦੇ ਜੰਮ ਪੜੋ, ਅੰਗਰੇਜ਼ੀ ਵੱਧ ਬੋਲਦੇ ਹੋ, ਪੰਜਾਬੀ ਘੱਟ ਬੋਲਦੇ ਹੋ। ਸੋ ਜਿਵੇਂ ਵੀ ਤੁਸੀਂ ਕੰਫਰਟੇਬਲ ਹੋ ਉਸ ਤਰ੍ਹਾਂ ਆਨਸਰ ਕਰਨਾ। ਮੈਂ ਤੁਹਾਨੂੰ ਪੰਜਾਬੀ 'ਚ ਸਵਾਲ ਪੁੱਛਾਂਗਾ, ਤੁਸੀਂ ਆਨਸਰ ਕਰਨਾ। ਸੋ ਤੁਹਾਡੇ ਬਾਰੇ ਮੈਂ ਦੱਸ ਚੁੱਕਿਆ, ਜਿਹੜਾ ਮੋਟਾ ਵੀ ਕਿੱਥੇ ਟ੍ਰਾਂਜੀਸ਼ਨ ਬਹੁਤ ਵੱਡੀ ਹੈ, ਇੰਗਲੈਂਡ ਤੋਂ ਇੱਥੇ ਸ਼ਿਫਟ ਹੋਣਾ, ਇੱਥੇ ਆ ਕੇ ਪੜ੍ਹਨਾ। ਯੰਗ ਲਾਈਫ ਦੇ ਵਿੱਚ ਹੋਰ ਅਵਨੀਤ ਕੀ ਕੀਤਾ ਜਿਹਦੇ ਵਿੱਚੋਂ ਪੋਲਿਟਿਕਸ ਵੱਲ, ਰਾਜਨੀਤੀ ਵੱਲ ਆਉਣ ਦਾ ਜਿਹੜਾ ਮਨ ਸੀ, ਕੀ ਕੀਤਾ ਹੋਰ? ਮੈਂ ਮੇਰੀ ਪੋਲਿਟਿਕਲ ਐਕਸਪੀਰੀਅੰਸ ਕੀ ਹੈ ਜਦ ਮੈਂ yes I'm asking about your political experience. So how you got in this politics, from what is your vision when you started in early age, when you were young? I'm just asking that. Sure, no, good question, and happy to talk a little bit more about this. Yes. So we moved around a lot when I was younger. I was in England born. But जब मैं 2 साल से विक्टोरिया मूव हुई थी, फिर उसके बाद एबल्सबर्ग, फिर वापस इंग्लैंड, वापस इतने we moved a lot, and wherever I went, wherever I found myself, I was always active in my community and in all of the places that I could offer something to my community. When I was younger, I served on youth parliaments. I've served on delegations and traveled to different parts of the world to share what my community needs, and then bring that back to my community. And for the past 15-20 years, I've been active here in Surrey, living in Surrey Newton, and then also active in other communities. And so I sometimes play hockey here in Surrey, sometimes I play sports in Langley, sometimes in Burnaby. As you know, you were talking about my storytelling competitions. Sometimes I perform in Vancouver. And so it's sort of active all over the place. And how I got more involved with politics in Surrey, it was about 15 or so years ago, and Harry Baines had knocked on the door
ਜਿੱਥੇ ਅਸੀਂ ਰਹਿੰਦੇ ਆ ਨਿਊਟਨ ਦੇ ਵਿੱਚ ਹੈਰੀ ਬੈਂਸ ਆਇਆ ਸੀ ਉਹ ਸਾਰੇ ਆਪਣੇ ਕੰਸਟੀਚੁਐਂਸੀ ਦੇ ਨਾਲ ਗੱਲਾਂ ਕਰਦੇ ਸੀ ਨਾਲੇ ਪੁੱਛਦੇ ਸੀ ਵੀ ਤੁਹਾਨੂੰ ਕੀ ਚਾਹੀਦਾ ਵੀ ਕੀ ਲੋੜ ਆ ਕੀ ਹੈ ਤਕਲੀਫਾਂ and I really appreciate it ਮੈਨੂੰ ਬੜਾ ਚੰਗਾ ਲੱਗਿਆ ਵੀ ਆਪਣੇ ਇੱਥੇ ਕਮਿਊਨਿਟੀ ਲੀਡਰ ਆਪਣੇ ਘਰੇ ਆ ਕੇ ਪੁੱਛਦੇ ਆ ਵੀ ਕੀ ਚਾਹੀਦਾ ਨਾਲੇ ਚੰਗੀ ਤਰ੍ਹਾਂ ਗੱਲ ਕਰਦੇ ਸੀ ਮੇਰੇ ਨਾਲ ਤੇ ਮੈਂ ਉਹਨੂੰ ਕਈ ਸਵਾਲ ਪੁੱਛੇ it's quite funny the way Harry tells the story he says that I asked some tough questions for ਮੈਨੂੰ ਕਹਿੰਦੇ ਸੀ ਵੀ ਤੁਸੀਂ ਆਫਿਸ ਦੇ ਵਿੱਚ ਆ ਜਾਓ ਫਿਰ ਅਸੀਂ ਹੋਰ ਗੱਲਾਂ ਕਰਾਂਗੇ ਚਲ ਠੀਕ ਹੈ ਚਲ ਅਗਲੇ ਵੀਕ ਮੈਂ ਆਫਿਸ ਤੇ ਗਿਆ ਉਹਦੇ ਨਾਲ ਗੱਲ ਕਰਨ ਦੀ ਨਾਲੇ ਉਹਨੇ ਕਈ ਕੁਛ ਮੈਨੂੰ ਦੱਸਿਆ ਕਈ ਕੁਛ ਸਮਝਾਇਆ we had a very good conversation ਫਿਰ ਉੱਥੋਂ ਹੀ ਮੈਂ ਉਹਦੇ ਸਪੋਰਟ ਕਰਦਾ ਸੀ ਆਪਣੀ ਕਮਿਊਨਿਟੀ ਵਿੱਚ ਸਪੋਰਟ ਕਰਦਾ ਸੀ and then I became more involved in politics ਇੱਥੇ ਸਰੀ ਨਿਊਟਨ ਦੇ ਵਿੱਚ ਨਾਲੇ ਜਦੋਂ ਮੈਂ Canadian Mental Health Association ਤੇ ਕੰਮ ਕਰਦਾ ਸੀ I was working on projects to support youth programs and to help people recovering from mental illness and when I was organizing events when I was working in the community I went to every MLA office every MP office that I could find that I could drive to everywhere I could go and only the NDP MLAs and only the NDP MPs supported us with our work with mental health and this was about 10 years ago not one member of government from any other party and I did speak with them I went to their office and not one helped us and so I was beginning to see that the NDP and our members of government from the NDP provincially federally they were really listening to what people needed and they were working hard to help our community now changi tarah apni community mein represent karte so I became more involved on पिछले 15 साल हो गए काफी एक्टिव है प्रोविंशियल कैंपेन है फेडरल कैंपेन है इतने एनडीपी ਦੇ ਨਾਲ यूथ ਵਿੱਚ so Avneet why NDP ਜਦ ਤੁਸੀਂ ਸ਼ੁਰੂ ਕਰਦੇ ਹੋ there are another parties why you choose NDP ਹਾਂਜੀ it's a good question ਜਦੋਂ ਮੈਂ ਦੱਸਿਆ ਵੀ ਜਦੋਂ ਮੈਨੂੰ ਸਪੋਰਟ ਚਾਹੀਦੀ ਸੀ ਜਦੋਂ ਆਪਣੇ ਯੂਥ ਪ੍ਰੋਗਰਾਮ mental health ਵਾਸਤੇ ਜਦੋਂ ਉਹ ਪ੍ਰੋਗਰਾਮ ਨੂੰ ਸਪੋਰਟ ਚਾਹੀਦੇ ਸੀ ਕੱਲੇ NDP ਪਾਰਟੀ ਨਾਲੇ NDP ਕੈਂਡੀਡੇਟ ਨਾਲੇ NDP ਮੈਂਬਰਸ ਆਫ ਗਵਰਨਮੈਂਟ ਉਹਨੇ ਆਪਣੀ ਸਪੋਰਟ ਕੀਤੀ ਸੋ ਉਦੋਂ ਹੀ ਮੈਨੂੰ ਪਤਾ ਲੱਗਣ ਗਿਆ ਵੀ NDP ਦੇ ਵੈਲਿਊਜ਼ ਕੀ ਆ ਦੂਸਰੀ ਪਾਰਟੀ ਦੇ ਵੈਲਿਊਜ਼ ਕੀ ਆ and everybody can see this ਅਸੀਂ ਸਾਰੇ ਦੇਖ ਸਕਦੇ I don't need to explain this a liberal government and the conservative government they are working for the ultra-rich corporations. They are not working for the people. Kanada the NDP, Jagmeet Singh, Tama asi lokan ਲਈ community ਵਾਸਤੇ family ਵਾਸਤੇ ਅਸੀਂ ਉਹਦੇ ਲਈ ਕੰਮ ਕਰਨਾ ਚਾਹੁੰਦੇ ਉਹਦੇ ਲਈ ਕੰਮ ਕਰਦੇ and so that's why I'm standing with the NDP. Life is becoming more expensive, it's becoming more difficult and we need proper representation and we need a party that listens to understands and supports our people in our communities. Acha Avneet you know about courage chahiye safest seat in entire Canada liberal the safest seat hai Surrey Newton te ਜਿਹਦੇ against ਤੁਸੀਂ he is in politics Sukhtalwala is in politics from last 20 plus years and he ran in 4 and 8 and 11 and 15 and 19 and this is 6th time the पिछले 5 elections he lost 2 times he won 3 times ਤੇ ਇਹ courage ਹੈ ਜਿੱਥੇ fight ਕਰਨੀ ਤੇ ਛੋਟਾ snap election only 30 days ਦੇ ਵਿੱਚ sign ਬਣਾਉਣੇ ਨੇ leaflet ਬਣਾਉਣੇ ਨੇ campaign office set ਕਰਨਾ computer set ਕਰਨੇ ਨੇ money ਚਾਹੀਦੀ ਹੈ ਇੱਕ ਬੰਦੇ ਸਭ ਕੁਝ ਸੈੱਟ ਹੈ ਆਫਿਸ ਸੈੱਟ ਹੈ ਐਵਰੀਥਿੰਗ ਤੇ ਐਵਰੀ ਸਾਈਨ ਬਣੇ ਹੋਏ ਨੇ ਫੋਟੋਆਂ ਵਾਲੇ ਤੇ ਸਭ ਕੁਝ ਰੈਡੀ ਹੈ ਸੋ ਇਹ ਜਿਹੜਾ ਚੈਲੰਜ ਹੈ ਇਹ ਚੈਲੰਜ ਜਿਹੜਾ ਲਿਆ ਇਹਦਾ ਕੀ ਰੀਜ਼ਨ ਹੈ ਦੇਖੋ ਜੀ this is why the government has called this election in this way on Canada ਦੇ ਵਿੱਚ law ਹੈਗੇ ਇਹ law ਕਹਿੰਦੇ the federal election 4 ਸਾਲ ਦੇ ਬਾਅਦ ਹੋਣੀ ਹੈ
नाले इस गवर्नमेंट ने किया भी उन्हें इलेक्शन नहीं करानी जब तक पैंडेमिक हटाया नहीं तो हाले तक पैंडेमिक भी चलता नाले 2 साल ही हुए पिछले इलेक्शन तो ए लॉ नाले अपने आप से गलना सारा कुछ पासे पे पाता. And so the reason that the Liberal government has called this election now is for some of the things that you've explained. They know that they'll be calling the election, and it makes it very difficult for other people to be involved because they have their families, they have their other work, they have their other community work. It is difficult, so you're absolutely right. It is a challenge, but I'm not afraid of a challenge. I'm not doing it because it's easy. I'm doing it because our community needs better representation. On B साल हो गए तो मैं समझ जाता the same things, and it is time for our community in Surrey Newton to think carefully about who we want to represent our voices and our stories in the House of Commons in Ottawa, and who is going to bring back the support and the resources that we need in this community. I'm not doing it because it's a challenge. I'm doing it because we need to do it. And many people have been asking me for a long time. And I don't think we can wait any longer. This is the time, and I hope that everybody listening and all of the people in this constituency will think very carefully about the changes that we want to see. If we want things to be better in Surrey, if we want things to be better in Surrey Newton, then we need to make the choices to send an NDP candidate and an NDP member of Parliament to Ottawa. So I'm doing it because we need to do it. Okay. Avneet, hold करियो एक मैं लैलमा ब्रेक ते ब्रेक तो बाद आके फर्दर आप गलबात करते हैं. होल्ड कर. ठीक है जी. ਸਿੰਘ ਜੋਹਲ ਮੇਰੇ ਨਾਲ ਗੱਲਬਾਤ ਕਰ ਰਹੇ ਨੇ ਜਿਹੜੇ ਐਨਡੀਪੀ ਦੇ ਕੈਂਡੀਡੇਟ ਨੇ ਨਿਊਟਨ ਤੋਂ ਤੇ ਅਵਨੀਤ ਉਹਨਾਂ ਨੇ ਦੱਸਿਆ ਕਿ ਕੀ ਵਿਜ਼ਨ ਨੇ. ਅਵਨੀਤ ਸੋ ਕਮਿਊਨਿਟੀ ਦੇ ਵਿੱਚ ਹੁਣ ਡੋਰ ਨੌਕਿੰਗ ਹੋ ਰਹੀ ਆ, ਜਾ ਰਹੇ ਹੋ, ਮਿਲ ਰਹੇ ਨੇ ਲੋਕ. ਤੁਹਾਡੀ ਡਿਬੇਟ ਤੋਂ ਬਾਅਦ ਬਹੁਤ ਗੱਲ ਚੱਲ ਰਹੀ ਆ ਤੁਹਾਡੇ ਬਾਰੇ ਕਮਿਊਨਿਟੀ ਦੇ ਵਿੱਚ. ਸੋ ਹੋਰ ਇਸ਼ੂਜ਼ ਨੇ ਨਿਊਟਨ ਸਰੀ ਨਿਊਟਨ ਦੇ ਜਿਹੜੇ ਤੁਹਾਡੇ ਟਿਪਸ ਤੇ ਨੇ ਜਿਹੜੇ ਜਿਨ੍ਹਾਂ ਤੇ ਕੰਮ ਕਰੋਗੇ ਜਦ ਐਮਪੀ ਬਣੇ. ਹਾਂਜੀ ਮੈਂ ਦੱਸਾਂਗਾ. ਜਿਹੜੇ ਸਾਰੇ ਇੱਥੇ ਨਿਊਟਨ ਦੇ ਵਿੱਚ ਆਪਣੀ ਕਮਿਊਨਿਟੀ ਆ, ਹੋਰ ਸਾਰੇ ਨਿਊਟਨ ਦੇ ਵਿੱਚ, ਨਾਲੇ ਹੋਰ ਕਮਿਊਨਿਟੀ ਵੀ ਨਿਊਟਨ ਦੇ ਅੱਗੇ ਪੂਰੇ ਸਰੀ ਦੇ ਵਿੱਚ, ਨਾਲੇ ਮੈਂ ਤਾਂ ਕਹਾਂਗਾ ਵੀ ਪੂਰੇ ਕੰਟਰੀ ਦੇ ਵਿੱਚ ਲੋਕੀ ਬਸ ਆਹੀ ਚਾਹੁੰਦੇ ਵੀ ਅੱਜ ਦੇ ਓਪਰਚੁਨਿਟੀ ਹੋਵੇ, ਬੱਚਿਆਂ ਲਈ ਵੀ ਓਪਰਚੁਨਿਟੀ ਹੋਵੇ, ਕੱਲ੍ਹ ਲਈ ਫਿਊਚਰ ਲਈ ਸੀਨੀਅਰ ਦੇ ਸਿਕਿਉਰਿਟੀ ਹੋਵੇ, ਨਾਲੇ ਸੀਨੀਅਰ ਦੇ ਕੇਅਰ ਹੋਵੇ. And the things that I'm hearing more than anything else, ਲੋਕੀ ਮੈਨੂੰ ਕਹੀ ਜਾਂਦੇ ਵੀ ਸਾਰਾ ਕੁਝ ਇੰਨਾ ਮਹਿੰਗਾ ਹੁੰਦਾ, the life is becoming very unaffordable and very difficult. And look, ਇੱਕ ਮਿੰਟ ਹੋਲਡ ਕਰਿਓ ਅਵਨੀਤ. ਅਵਨੀਤ ਉੱਥੇ ਸ਼ੁਰੂ ਕਰੋ. Anji, so the thing that I am hearing the most in the community is about affordability. Life is becoming more and more expensive, and it is becoming more difficult. And there are things that we can do with an NDP government to help our communities and help all Canadian families. And I will give 2 big examples that I hope everybody is aware of when they're going to cast their ballot. The first one is prescription medication. So many people are talking about this, particularly our seniors. We are the only major country in the world that has a universal healthcare system and not have universal coverage for prescription medication. फर्क की बंदा on conservative government karke, liberal government karke, we pay the 3rd highest prices for medication anywhere in the world. Other countries are doing this. We can do it too. And the NDP will introduce a universal pharmacare program. The prescription dawaiyan lenge pharmacy te
ਤੁਸੀਂ ਆਪਣਾ ਹੈਲਥ ਕਾਰਡ ਦੇ ਨਾਲ ਲੈ ਸਕਦੇ, ਤੁਹਾਡੇ ਕ੍ਰੈਡਿਟ ਕਾਰਡ ਦੀ ਕੋਈ ਲੋੜ ਨਹੀਂ। ਇਹ ਬਹੁਤ ਜ਼ਰੂਰੀ ਗੱਲ। The liberal government ਨੇ 1997 ਦੇ ਵਿੱਚ ਰਿਪੋਰਟ ਲਿਖੀ, ਕਹਿੰਦੇ ਵੀ ਅੱਛਾ ਠੀਕ ਹੀ ਲੱਗਦਾ, ਅਸੀਂ ਵੀ ਸ਼ਾਇਦ ਸੋਚੂਗੇ ਇਸ ਕੰਮ ਕਰਨ ਨੂੰ। 24 ਸਾਲ ਹੋ ਗਏ, ਕੁਛ ਵੀ ਨਹੀਂ ਕੀਤਾ। ਤਾਂ ਹੁਣ ਵੀ ਕਹਿੰਦੇ ਵੀ ਰਿਪੋਰਟਾਂ ਚਾਹੀਦੇ ਸੀ, ਰਿਪੋਰਟਾਂ ਦੇਖਣੇ। We don't need more reports. Everybody can see that this government is not fighting for people. They are working for the large corporations. So that's one thing on healthcare. And with healthcare, we will include access to dental care, and we will include access to vision care. So this is really important to look after the health of everybody in this country. Now, the other thing, if we want to make life more affordable for people, we can think about our cell phones and internet. Let's see, phone pe gal karde sare tode station te internet te sun sakte. We all need access to fast, reliable internet and a cell phone to keep us connected. What we don't need is being gouged, exploited every month by these private telecom companies. And sare ko apne aap le story hai gaya. ਵੀ ਆਪਣਾ ਮੇਰਾ ਬਿੱਲ ਇੰਨਾ ਆਇਆ ਸੀ, ਉਹਦਾ ਬਿੱਲ ਇੰਨਾ ਆਇਆ ਸੀ, ਤੁਹਾਡਾ ਰੇਟ ਕੀ ਆ, ਉਹਦਾ ਰੇਟ ਕੀ ਆ। ਸਾਰੇ we're all talking about these things. 2 ਸਾਲ ਪਹਿਲਾਂ NDP ਨੇ ਹਾਊਸ ਆਫ ਕਾਮਨਸ ਦੇ ਵਿੱਚ ਮੋਸ਼ਨ ਪਾਇਆ ਸੀ, ਤਾਂ ਅਸੀਂ ਕਿਹਾ ਸੀ ਵੀ ਕੈਨੇਡਾ ਦੇ ਵਿੱਚ ਇੰਟਰਨੈਟ ਨਾਲੇ ਸੈੱਲ ਫੋਨ ਪਲਾਨ ਜ਼ਿਆਦਾ ਅਫੋਰਡੇਬਲ ਅਸੀਂ ਬਣਾਉਣਾ ਚਾਹੁੰਦੇ। And that motion would have put a price cap on our bill, so that your bill cannot go over a certain amount. The NDP, Bloc Québécois, on भी support की थी, but 0 Liberal MPs and 0 Conservative MPs voted in favor of this bill, and I think it's because they get a lot of money from these big telecommunications companies, and we know the big 3 companies. And so the Conservatives and the Liberals, they teamed up and they partnered together and they left Canadians to keep getting exploited with their bills. So the NDP government, asi kaunge the high-speed internet, nale cell phone, the essential service hote, asi asara company no kaunge the jera dunia de vich average price na hege, tusi otto bad nahi charge kar sakte itte Canadian mein. So the profit margin 40% for uppara. These 3 companies are taking money away from families, from young people, and from our seniors. Because we have no choice. We have to have internet, we have to have cell phones, and this is wrong, and the NDP will fix this. So I hope that the people who are listening are seeing that an NDP government will provide you with a more affordable life. We will help you with the cost of your medication, we will help you with the cost of your cell phones, and we will go after these big companies that are not paying their taxes and not paying their fair share. People in this community work very hard every day to raise their families, to build our communities, and contribute to society. We need to help those people and not keep asking them to keep paying more and more and more when it's becoming harder and harder to do so. ਤੇ ਅਵਨੀਤ ਹੋਰ ਇਸ਼ੂਜ਼ ਜਿਹੜੇ ਨੇ ਸਾਡੇ ਨੌਜਵਾਨ ਬੱਚਿਆਂ ਦੇ, ਜਿਹੜੀ ਗੈਂਗ ਵਾਰ ਦੀ ਕੋਈ ਨਹੀਂ ਗੱਲ ਕਰ ਰਿਹਾ, ਡਰੱਗਸ ਦੀ ਕੋਈ ਨਹੀਂ ਗੱਲ ਕਰ ਰਿਹਾ, ਸ਼ੂਟਿੰਗ ਦੀ ਨਹੀਂ ਕੋਈ ਗੱਲ ਕਰ ਰਿਹਾ। ਸਰੀ ਦੇ ਵਿੱਚ ਪੇਰੈਂਟਸ ਨੇ ਜਿਹੜਿਆਂ ਦੇ ਬੱਚੇ ਇਸ ਗੈਂਗ ਵਾਰ ਦੇ ਵਿੱਚ ਚਲੇ ਗਏ ਤੇ ਬਹੁਤ ਔਖੇ ਨੇ। ਸੋ ਰਾਈਟ ਜਿਹੜਾ ਈਵਨਿੰਗ ਦੇ ਵਿੱਚ ਇੱਕ ਪਾਰਕ ਦੇ ਵਿੱਚੋਂ 2 ਬੱਚੇ ਲੈ ਗਏ ਚੁੱਕ ਕੇ, ਹਲੇ ਤੱਕ ਉਹਨਾਂ ਦੀ ਕੋਈ ਜਦ ਪੋਲੀਟੀਕਲ ਪਾਰਟੀ ਜਿਹੜੀਆਂ ਗੱਲ ਨਹੀਂ ਜਦੋਂ ਕਰਦੀਆਂ, ਉਹ ਤਾਂ ਨਹੀਂ ਕਰਦੀਆਂ ਕਿਉਂਕਿ ਜੇ ਗੱਲ ਕਰਨਗੀਆਂ ਤਾਂ ਇਹ ਇਸ਼ੂ ਐਕਨੋਲੇਜ ਹੋਏਗਾ ਵੀ ਦੇਅਰ ਇਜ਼ ਐਨ ਇਸ਼ੂ। So when there is an issue, they have to find a solution. When they are not talking about it, they just ignore it. Every day there are shows, we do most of the time these talk shows on these issues, but no one wants to acknowledge it. So ਉਹਦੇ ਤੇ ਤੁਹਾਡੇ ਕੋਲ ਕੀ ਹੁਣ ਇਹਨਾਂ ਬੱਚਿਆਂ ਦੇ ਬਾਰੇ ਕੀ ਸੋਚਦੇ? ਹਾਂਜੀ, ਹੁਣ ਮੈਂ ਪਹਿਲਾਂ ਕਹਾਂਗਾ ਵੀ ਜਿਹੜਾ ਫੈਮਿਲੀ ਇੰਪੈਕਟ ਹੋਵੇ ਗੈਂਗ ਵਾਇਲੈਂਸ ਨਾਲ,
it's the drugs and all, crime and all. It's very, very difficult. I can't describe. You can me pain on the sadness on the both of kaya. And no family should have to go through what these families go through, and our community shouldn't have to go through these things either. So I'm glad that you've asked the question, because up in the community, it is important. It's an important issue. But I'm also very, very sad, because I see in this all of the bad, I think it's topic to gala kar de. 20 साल हो गए, 30 साल हो गए, पूरी generation बदल गई. हाले भी ऐसी इस चीज़ों जैसी गला कर दे. So we have to do things differently, and we have to think differently if we want these things to be different. मैं अब भी कहूँगा कि ऐसा नहीं भी कल इतने community अपने communities ਵਿੱਚ इस चीज़ें होंगी हैं. Now, the one thing that I think is important to know is that if we look all around the world, 90% of all homicides around the world are committed by men. This is so it's a question of our men in our society. And if you look around the world, young men in North America and South America, they're most at risk. I don't think that the stereotype and the stigma around our young men has been helpful. And I think the way that other people in the community, our community leaders, I think the police, the media, I think we can be doing more to support our young people, and especially our young men. And we can't just keep talking about the issue. We can't just keep having these meetings. We can't just keep talking about, everybody wants to talk about the roots of the issue. We also have to look at the soil and look at where these roots are growing and why are these things happening in our community. What are the social conditions? What are the economic conditions? And why are men feeling like they are giving up on society, or why do they feel like society has given up on them? Now, I have spent so much of my life working with and mentoring young people, and you were sharing lots of examples before, which I appreciated. And I know how important it is for us to have stronger communities, and this includes things like providing education, providing affordable housing, so people can live and grow and work and play and stay in their home communities, and they're not forced to move away because they can't afford to live there. And young people especially need real access to real opportunities. Our political representation, our community leadership, who we vote for, and who we have working in our government. And so I will maybe just say one last thing about this. Everybody who's listening, if this issue is important to you, I ask you to please think about which candidate do you think can support our young people, can listen to our young people, and can understand our young people, so we can move forward and find a brighter and a safer future for our community in Surrey Newton, all of Surrey, and all of the Lower Mainland, this whole province, and this whole country. These are big issues, and we need people's support to be able to make the changes that we want to see. And anything else you wanted to add? And we will have some other time, another conversation in coming days. Look, I'll call you in studio so we can sit together and discuss more issues. And yeah, ਹੋਰ ਕੁਝ ਅਖੀਰ ਚ ਕਹਿਣਾ ਚਾਹੋ volunteer ਜਾਂ ਕਿਸੇ ਨੇ ਤੁਹਾਨੂੰ reach ਕਰਨਾ ਹੋਵੇ, any phone number or any office where they can come and see you? Hanji. And as you were saying, we've been getting so many messages since the debate earlier this week. We're getting so many messages of support, of hope. People are becoming more interested and more engaged with the campaign. It's very, very exciting for us, and it's a very exciting time for Jagmeet Singh and Canada's NDP. We are getting so much support. Jagmeet is doing a fantastic job, and I think people are really beginning to see that there is a candidate and there is a party that is fighting for them, and we are fighting for people, and we are fighting for communities.
And so if anybody wants to be involved or contact the campaign, apni website hegi avneetjawal.ndp.ca. Nale tusi apni campaign nu Facebook te lab sakte, Instagram te lab sakte. So please go to the website, Facebook, Instagram, utte pura information lakhiya. Maine apne aap te personal information bhi utte lakhiya. And if you are interested, please connect with the campaign. Raal ke idda hi hunda, and people want to see better politics here, and I think that we need better representation, and so we have a real chance to do this now. Lots of people are becoming more engaged, and we're getting a lot of support. It's an exciting time in Surrey. ਅਵਨੀਤ ਧੰਨਵਾਦ ਬਹੁਤ ਬਹੁਤ ਗੱਲਬਾਤ ਕਰਨ ਲਈ ਤੇ ਪੰਜਾਬੀ ਤੁਸੀਂ ਹੁਣ ਬਹੁਤ ਸੋਹਣੀ ਬੋਲਣ ਲੱਗੇ ਹੋ ਪਿਛਲੇ 15 ਦਿਨਾਂ 'ਚ ਬਹੁਤ ਫਰਕ ਪੈ ਗਿਆ ਤੇ ਜਿਵੇਂ ਕਿ ਕਹਿ ਸਕਦਾ ਮੈਂ ਆ ਵੀ ਕਹਾਂਗਾ ਹੁਣ ਮੇਰੇ ਕੰਮ ਦੇ ਨਾਲ ਜਦੋਂ ਮੈਂ ਕੈਨੇਡਾ ਮੈਂ UN ਤੇ ਜਾ ਕੇ ਵੀ ਰੈਪਰੈਜ਼ੈਂਟ ਕੀਤਾ ਆਪਣੀ ਕੰਟਰੀ ਨੂੰ ਜਦੋਂ ਮੈਂ ਉੱਥੇ ਜਾਂਦਾ ਮੈਂ ਫ੍ਰੈਂਚ ਦੇ ਵਿੱਚ ਗੱਲਾਂ ਕਰਦਾ ਸਪੈਨਿਸ਼ ਦੇ ਵਿੱਚ ਗੱਲਾਂ ਕਰਦਾ ਉਹ ਵੀ ਦੋਨੇ ਮੈਂ I speak both ਨਾਲੇ ਪੰਜਾਬੀ ਦੇ ਵਿੱਚ ਗੱਲਾਂ ਕਰਦਾ so there's a lot of languages so man I'll keep improving on my English, on my French, on my Spanish, on my Punjabi, and I think that's helpful, so I can connect with as many people as possible. So thank you for saying that. Thank you. Avneet, ਜਿੱਥੇ French, Spanish, English, ਪੰਜਾਬੀ ਬੋਲਦੇ ਨੇ ਵੱਡੀ ਗੱਲ United Nations ਜਿਹੜੇ ਇੰਟਰਨੈਸ਼ਨਲ ਸਪੇਸ ਲਾਅ ਨੇ ਉਹਦੇ 'ਚ ਉਹਦੇ ਤੇ ਵੀ ਕੰਮ ਕਰਦੇ ਨੇ ਨਾਲ ਤੇ ਸਪੇਸ ਦੀ ਵੀ ਇੱਕ ਦਿਨ ਅਸੀਂ ਡਿਸਕਸ਼ਨ ਕੀਤੀ ਬੈਠ ਕੇ ਮਿਲ ਕੇ ਤੇ ਕੀ ਹੋ ਰਿਹਾ ਯੂਨੀਵਰਸ ਦੇ ਵਿੱਚ ਤੇ ਕੈਂਪੇਨ ਤੋਂ ਬਾਅਦ ਉਹ ਵੀ ਅਸੀਂ ਗੱਲਬਾਤ ਕਰੇ ਬੈਠ ਕੇ ਬੈਸਟ ਵਿਸ਼ੇਸ ਅਵਨੀਤ ਥੈਂਕ ਯੂ ਅਵਨੀਤ ਸਿੰਘ ਜੌਹਲ NDP ਦੇ ਕੈਂਡੀਡੇਟ ਨੇ ਇੱਥੋਂ ਤੇ ਅਵਨੀਤ ਦੇ ਬਾਰੇ ਜਾਣਨ ਲਈ ਉਸਦੀ ਆਪਣੀ ਵੈਬਸਾਈਟ ਹੈ ਉੱਥੇ ਜਾਇਓ ਤੇ ਕਿਸੇ ਨੇ ਸ਼ੁਰੂ ਕਰਨਾ ਮਿੱਤਰੋ ਇਹ ਸਫ਼ਰ ਜਿਹੜਾ ਬੜਾ ਔਖਾ ਸਫ਼ਰ ਹੈ ਹਾਰ ਜਿੱਤ ਐਕਸੈਪਟ ਕਰਨੀ ਉਹ ਬਹੁਤ ਵੱਡੀ ਔਖੀ ਹੈ ਪਰ ਥੋੜੀ ਜੀ ਜਿਹੜੀ ਪ੍ਰੋਬਲਮ NDP ਦੀ ਆ ਉਹ ਇਹੀ ਹੈ ਕਿ ਪਾਰਟੀ ਤਾਂ ਇੱਕ ਹੈ ਦੂਜੀਆਂ ਪਾਰਟੀਆਂ ਕੱਲੀਆਂ ਫੈਡਰਲ ਪਾਰਟੀਆਂ ਨੇ ਲਿਬਰਲ ਤੇ ਕੰਜ਼ਰਵੇਟਿਵ ਉਹਨਾਂ ਦੀਆਂ ਹਮਖਿਆਲੀ ਪਾਰਟੀਆਂ ਹੈਗੀਆਂ ਇੱਥੇ ਜਿਵੇਂ ਫੈਡਰਲ ਲਿਬਰਲ ਦੀ ਜਿਹੜੀ ਹੈ ਉਹ NDP ਨਾਲ ਖਾਸੀ ਬਣਦੀ ਹੈ ਫੈਡਰਲ ਕੰਜ਼ਰਵੇਟਿਵ ਦੀ BC ਲਿਬਰਲ ਨਾਲ ਖਾਸੀ ਬਣਦੀ ਹੈ ਤਾਂ ਹੀ ਫੰਡ ਰੇਜ਼ਿੰਗ ਤੇ ਤੁਸੀਂ ਦੇਖਿਓ ਕਿ ਲਿਬਰਲ ਪਾਰਟੀ ਦੇ ਕੈਂਡੀਡੇਟ ਨਾਲ BC ਲਿਬਰਲ ਦੇ ਜਿਹੜੇ ਆਉਣ ਵਾਲੇ ਲੀਡਰ ਕੈਂਡੀਡੇਟ ਨੇ ਉਹਨਾਂ ਨੂੰ ਨਾਲ ਸਟੇਜ ਤੇ ਚੜਾਉਂਦੇ ਨੇ ਤੁਸੀਂ ਇਹ ਦੇਖੋ ਵੀ ਕਿੱਥੋਂ ਗੱਲ ਕਿੱਥੇ ਖੜੂਗੀ ਜਾ ਕੇ ਕਿਹੜੀ ਪਾਰਟੀ ਨਾਲ ਵਫਾਦਾਰੀ ਹੈ ਇਹ ਤਾਂ ਰੱਬ ਜਾਣਦਾ ਅਵਨੀਤ ਉਹਨਾਂ ਨੂੰ ਇਹ ਗੱਲ ਪੁੱਛੀ ਗਈ ਕਿ ਕਿੱਥੇ ਵਫਾਦਾਰੀ ਹੈ ਵੈਨਕੂਵਰ ਜਾਂ ਨਿਊਟਨ 'ਚ ਅਵਨੀਤ ਨੇ ਕਿਹਾ ਇਹ ਸ਼ਰਮ ਦੀ ਗੱਲ ਹੈ ਕਿਉਂਕਿ ਨੌਕਰੀਆਂ ਨਹੀਂ ਸਾਨੂੰ ਮਿਲੀਆਂ ਨਿਊਟਨ 'ਚ ਤਾਂ ਅਸੀਂ ਨਿਊਟਨ ਛੱਡ ਕੇ ਗਏ ਸਾਡੀ ਪਲੇਸਮੈਂਟ ਨਹੀਂ ਹੋਈ ਹੈ $100 ਮਿਲੀਅਨ ਚਾਈਲਡ ਟੈਕਸ ਬੈਨੀਫਿਟ ਆਉਂਦਾ ਇਹਦਾ ਮਤਲਬ ਨਿਊਟਨ ਦੇ ਲੋਕ ਗਰੀਬ ਨੇ ਸਟਿਲ ਐਟ ਪਾਵਰਟੀ ਲਾਈਨ ਸੋ ਇਹ ਬੜਾ ਥੋੜੀ ਜੀ ਇੱਕ ਬੜੀ ਜਿਹੜੀ ਨੇੜਿਓਂ ਮੈਂ ਚੀਜ਼ ਦੇਖੀ ਮੈਨੂੰ ਕਹਿਣੀ ਚਾਹੀਦੀ ਹੈ ਪਾਰਟੀਆਂ ਨੂੰ ਚੰਗੀ ਲੱਗੇ ਨਾ ਲੱਗੇ ਵੱਡਿਆਂ ਬੌਸਾਂ ਨੂੰ ਚੰਗੀ ਨਾ ਲੱਗੇ ਮੈਨੂੰ ਇਹ ਕੇਅਰ ਨਹੀਂ ਹੈ ਪਰ ਜਿਹੜੀਆਂ ਚੀਜ਼ਾਂ ਠੀਕ ਹੋਣੀਆਂ ਚਾਹੀਦੀਆਂ ਹੁਣ ਉਹ ਜਦ ਫੈਡਰਲ ਜਿਹੜੀ ਕੋਈ ਆਉਂਦੀ ਆ ਨਾ MP ਦੀ ਚੋਣ ਜਿਹੜੇ ਲੋਕਲ ਪ੍ਰੋਵਿੰਸ਼ੀਅਲ NDPer ਨੇ ਮਤਲਬ ਜਿਹੜੇ ਲੋਕ ਬੰਦੇ ਤਾਂ ਹੈਗੇ ਨੇ ਉਹ ਨੇਤਾਗਣ ਨੇ ਜਿਹੜੇ ਉਹ ਮਦਦ ਨਹੀਂ ਕਰਦੇ ਆਹ ਗੱਲ ਬਹੁਤ ਵੱਡੀ ਹੈ 2 ਟਾਇਰ ਪਾਰਟੀ ਆ ਪਰ ਲੱਗਦੀ ਇੱਕ ਹੈ ਵੀ NDP ਇੱਕ ਹੈ ਫੈਡਰਲ ਤੇ ਸੂਬੇ ਦੀ ਨੋ ਪਰ ਉਹ ਮਦਦ ਨਹੀਂ ਕਰਦੇ ਨਹੀਂ ਤਾਂ 3 MLA ਜਿੱਤੇ ਹੁਣ ਇੱਕ ਕੰਸਟੀਚੁਐਂਸੀ ਚੋਂ 30,000 ਵੋਟਾਂ ਪੈਣ ਤਾਂ MP NDP ਦਾ ਕੈਂਡੀਡੇਟ ਹਾਰ ਹੀ ਨਹੀਂ ਸਕਦਾ ਕਿਸੇ ਤਰੀਕੇ ਨਾਲ ਆਉਂਦੇ ਨਹੀਂ ਕੱਲ ਸ਼ੇਰ ਵਾਲੀ ਸੁਣਾਈ ਸੀ ਤੁਹਾਨੂੰ ਮੈਂ ਉਹੀ ਆ ਕਹਿ ਰਹਿ ਜਾਂਦੇ ਨੇ ਇਕੱਲੇ ਖੜੇ ਦੁੱਖ ਸੁਣਨ ਵਾਲਾ ਬਈ ਨੋ ਵਨ ਇਜ਼ ਕਮਿੰਗ ਕਿਉਂਕਿ ਉਹਨਾਂ ਦਾ ਕੰਮ ਨਹੀਂ ਉਹ ਕਹਿੰਦੇ ਸੀ MLA ਬਣੇ ਹੋਇਆ ਜਦ ਦੇਖਣਾ ਉਹ ਕਹਿੰਦੇ ਅਲੱਗ ਪਾਉਂਦੇ ਨੇ ਵੋਟਾਂ ਫੈਡਰਲ ਅਲੱਗ ਪਾਉਂਦੇ ਨੇ ਫੈਡਰਲ ਲੋਕ ਲਿਬਰਲ ਨੂੰ ਪਾਉਂਦੇ ਨੇ ਸੂਬੇ 'ਚ ਸਾਨੂੰ ਪਾਉਂਦੇ ਨੇ NDP ਨੂੰ ਕਿਉਂਕਿ ਉਹ MLA ਬਣੇ ਹੋਏ ਨਾ ਸਾਨੂੰ ਪਾਉਂਦੇ ਨੇ ਪਾਰਟੀ ਇੱਕ ਹੈ ਨਹੀਂ ਤਾਂ ਜਿਵੇਂ ਇੱਕ ਪਾਰਟੀ ਹੈ ਦੋਨੇ ਲੈਵਲ ਇਕੱਠੇ ਹੋਣ ਪੂਰੀ ਐ ਨੋਟ ਟਾਈਟ ਹੋਵੇ ਜਿੰਨੇ ਮਰਜ਼ੀ MP ਜਿਤਾ ਲੈ NDP ਵਾਲੇ ਜਿੰਨੇ ਮਰਜ਼ੀ ਜਿਤਾ ਲੈਣ ਪਰ ਉਹ ਹੈ ਨਹੀਂ ਕਹਾਣੀ
ਹੁਣ ਮੈਜੋਰਟੀ ਦੀ NDP ਸਰਕਾਰ ਹੈ ਸੂਬੇ 'ਚ, ਤੇ ਦੇਖ ਲਓ ਵੀ MP ਕਿੰਨੇ ਜਿੱਤਣੇ ਨੇ। ਖੜਾ ਕੇ ਚਿਹਰਾ ਦਿਖਾਉਣ ਆਉਣਗੇ ਇੱਕ ਦਿਨ, ਲੈਟਸ ਗੋ ਫॉर ਡੋਰ ਨੌਕਿੰਗ, ਮੈਂ ਤੇਰੇ ਨਾਲ ਖੜੂ, 10 ਫੋਟੋਆਂ ਖਿਚਾ ਕੇ, ਚੰਗਾ ਫਿਰ ਮੈਂ ਜਾਣਾ ਭੋਗ ਤੇ, ਚੱਲ ਖਤਮ ਕਹਾਣੀ। ਨੈਕਸਸ ਆ ਜਿਹੜਾ ਉਹ ਟੁੱਟਣਾ ਚਾਹੀਦਾ। ਜਦ ਤੱਕ ਨੈਕਸਸ ਨਹੀਂ ਟੁੱਟਦਾ ਗੱਲ ਗੁੱਲੀ ਦਣ ਨਹੀਂ ਪੈਣੀ। ਜਿਹੜੀ ਸੱਚ ਗੱਲ ਹੈ, ਬਹੁਤ ਖਤਰਨਾਕ ਨੈਕਸਸ ਹੈ। ਉਹ ਨਵਾਂ ਬੰਦਾ ਕਿਵੇਂ ਆ ਜਾਊਗਾ ਆਪਣੇ 'ਚ? ਆਪਾਂ ਹੀ MP, ਆਪਾਂ ਹੀ MLA, ਨਵਾਂ ਬੰਦਾ ਨਹੀਂ ਆ ਸਕਦਾ। ਇਹ ਘੋੜੀ ਨਹੀਂ ਚੜੇ, ਇਹ ਚੜ੍ਹਦੇ ਦੇਖਿਆ। 1:22 ਹੋਏ ਨੇ। ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਦੋ ਕਾਲਰ ਨੇ ਗੱਲਬਾਤ ਕਰਨੀ ਚਾਹੁੰਦੇ। ਸਰ ਸੇਵਾ ਸਿੰਘ ਰੀਹਲ ਜੀ, ਲਾਈਨ ਨੰਬਰ 2। ਹਾਂਜੀ, ਸਤਿ ਸ੍ਰੀ ਅਕਾਲ ਸਰਦਾਰ ਹਰਜੀਤ ਸਿੰਘ ਗਿੱਲ ਜੀ। ਸਰ ਬਹੁਤ ਬਹੁਤ ਮੇਰੀ ਤੁਸੀਂ ਮੈਨੂੰ ਚਾਂਸ ਦਿੱਤਾ ਤੁਹਾਡੇ ਨਾਲ ਗੱਲਬਾਤ ਕਰਨ ਦਾ। ਆਪਣੇ ਬੇਟੇ ਜਿਹੜਾ ਬੋਲ ਕੇ ਗਏ ਨੇ, ਬੇਟਾ ਮੈਂ ਤਾਂ ਕਹੂੰਗਾ, ਕਿਉਂਕਿ ਉਹ ਮੇਰਾ ਖਿਆਲ ਹੈ ਉਹ ਸਟਾਰ ਬਣੂਗਾ ਜੀ। ਇੱਕ ਦਿਨ ਉਹ ਜ਼ਰੂਰ ਚੜੂਗਾ ਉੱਤੇ, ਆਪਣੇ ਜਿੱਥੇ ਬੈਠਾ ਇਹਨਾਂ ਵੀ ਉੱਪਰ ਚੜੂਗਾ। ਆਪਾਂ ਸਾਰੇ ਉਹਦੇ ਨਾਲ ਰਲ ਕੇ ਮਿਲੀਏ, ਆਪਣੇ ਰਲ ਕੇ ਉਹਦੀ ਹੈਲਪ ਕਰੀਏ। ਮੈਨੂੰ ਪਤਾ ਤੁਸੀਂ ਵੀ NDP ਲਈ ਇੱਥੇ ਰਨ ਕੀਤਾ ਸੀ ਲਾਸਟ ਟਾਈਮ ਆਪਣੇ ਸਰੀ ਦੇ ਵਿੱਚ, ਤਾਂ ਤੁਹਾਡਾ ਵੀ ਠੀਕ ਹੈ, ਤੁਸੀਂ ਵੀ ਅੱਗੇ ਵਧੋ। ਪਰ ਉਹ ਬੱਚਾ ਜਿਹੜਾ ਹੈਗਾ ਬਹੁਤ ਹੀ ਇੰਟੈਲੀਜੈਂਟ ਬੱਚਾ ਹੈਗਾ। ਮੇਰਾ ਦਿਲ ਤਾਂ ਕਰਦਾ ਸੀ ਕਿ ਮੈਂ ਆਪਣੇ ਜਦੋਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਕਿ ਮੈਂ ਉਹਨਾਂ ਨੂੰ ਵੀ ਹੈਲੋ ਕਹਿੰਦਾ, ਕਿਉਂਕਿ ਉਹ ਵੀ ਇੰਗਲੈਂਡ ਦੇ ਵਿੱਚੋਂ ਜੰਮੇ ਪਲੇ ਹੈਗੇ ਆ। ਪਰ ਮੈਂ ਜੰਮਿਆ ਪਲਾ ਨਹੀਂ, ਪਰ ਇੰਗਲੈਂਡ ਮੈਨੂੰ ਰਹਿਣ ਦਾ ਚਾਂਸ ਮਿਲਿਆ। ਜਿਸ ਤਰ੍ਹਾਂ ਕਿ ਸਾਨੂੰ ਪੰਜਾਬੀਆਂ ਨੂੰ ਆਦਤ ਹੈ, ਜਦ ਪੁੱਛ ਦਿੰਦੇ ਆ ਵੀ ਜੀ ਇੰਡੀਆ 'ਚ ਤੁਸੀਂ ਕਿਹੜੇ ਪਿੰਡ ਤੋਂ ਆ, ਏਦਾਂ ਹੀ ਮੇਰੀ ਆਦਤ ਹੈ ਕਿ ਮੈਂ ਕੋਈ ਪੁੱਛਣਾ ਸੀ ਕਿ ਇੰਗਲੈਂਡ ਤੁਸੀਂ ਕਿਹੜੇ ਸ਼ਹਿਰ ਦੇ ਵਿੱਚ ਰਹਿੰਦੇ ਸੀ ਜੀ। ਹਾਂਜੀ, ਤਾਂ ਚਲੋ ਉਹ ਕੋਈ ਨਹੀਂ, ਉਹ ਮੈਨੂੰ ਚਾਂਸ ਨਹੀਂ ਮਿਲਿਆ ਤਾਂ ਉਹਦਾ ਕੋਈ ਨਹੀਂ। ਪਰ ਇਹ ਆ ਵੀ ਇਹ ਮੈਂ ਇਹੀ ਕਹੂੰਗਾ ਵੀ ਇਹਦੀ ਜਿੰਨੀ ਵੀ ਇਸ ਲੜਕੇ ਦੀ ਸਪੋਰਟ ਅਸੀਂ ਕਰ ਸਕੀਏ ਜ਼ਰੂਰ ਸਾਨੂੰ ਕਰਨੀ ਚਾਹੀਦੀ ਹੈ। ਬਾਕੀ ਮੇਰੀ ਥੋੜ੍ਹੀ ਮਜਬੂਰੀ ਇਹ ਹੈ ਕਿ ਮੈਂ ਸਰੀ ਦੇ ਵਿੱਚ ਨਹੀਂ ਨਾ, ਮੈਂ ਸਰੀ ਰਿਹਾ ਕੁਛ ਟਾਈਮ, ਪਰ ਹੁਣ ਅਸੀਂ ਸਹੀ ਤੋਂ ਥੋੜ੍ਹੀ ਜਿਹਾ ਬਾਹਰ ਨਿਕਲ ਗਏ ਹੈਗੇ ਆ, ਘੰਟਾ 100 ਘੰਟਾ ਲੱਗਦਾ। ਪਰ ਮੇਰਾ ਦਿਲ ਕਰੂਗਾ ਵੀ ਜਦੋਂ ਵੀ ਇਹ ਕਿਤੇ ਇੱਥੇ ਤੁਹਾਡੇ ਕੰਪਨੀ ਲਈ ਜੋ ਵੀ ਆਪਣੇ ਇਹਨਾਂ ਦੀ ਗੱਲਾਂ ਪਤਾ ਕਰਨੀ, ਜਿੱਥੇ ਵੀ ਕਿਤੇ ਆਉਣ ਤਾਂ ਜੇ ਮੈਨੂੰ ਪਤਾ ਲੱਗੇ ਮੈਂ ਜ਼ਰੂਰ ਆ ਕੇ ਇਹਨਾਂ ਨੂੰ ਮਿਲਣਾ ਚਾਹੂੰਗਾ, ਜਾਂ ਇਹਨਾਂ ਨੂੰ ਇਹਨਾਂ ਦੀ ਆਪਣੀ ਜੋ ਵੀ ਗੱਲਬਾਤ ਕਰੂਗੇ ਉਹ ਮੈਂ ਸੁਣਨਾ ਚਾਹੂੰਗਾ ਜੀ। ਥੈਂਕ ਯੂ ਜੀ ਰੀਹਲ ਸਾਹਿਬ। ਥੈਂਕ ਯੂ ਜੀ। ਥੈਂਕ ਯੂ। ਇੱਥੇ ਹੋਣਾ ਜੀ ਉਹਨਾਂ ਨੇ, ਤੁਸੀਂ ਕਿਸੇ ਨੂੰ ਜ਼ਰੂਰ ਮਿਲੋ। ਸਰ ਸੁਖਦੇਵ ਸਿੰਘ, ਲਾਈਨ ਨੰਬਰ 4। ਗਿੱਲ ਵੀਰੇ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵਿਰਕ ਸਾਹਿਬ। ਹਾਂਜੀ ਵੀਰੇ, ਪੰਜਾਬੀ ਚੈਨਲ ਤੇ ਡੇਵਿਡ ਸੁਣੀ ਤੇ ਉਦੋਂ ਬਾਅਦ ਪਹਿਲਾਂ ਤੇ ਜ਼ਿਆਦਾ ਕੁਝ ਪਤਾ ਨਹੀਂ ਸੀ ਬੱਚੇ ਬਾਰੇ, ਪਰ ਹੁਣ ਇਹਨਾਂ ਨਾਲ ਇੰਝ ਜੁੜਾਂਗੇ ਜਿਵੇਂ ਤੁਹਾਡੇ ਨਾਲ ਜੁੜੇ ਸੀ, ਉਦੋਂ ਵੱਧ ਚੜ ਕੇ ਜੁੜਾਂਗੇ ਵੀਰੇ। ਅਸਲ ਚ ਵੈਰੀ ਗੁੱਡ। ਆਪਾਂ ਲਕੀਰ ਦੇ ਫਕੀਰ ਬਣ ਕੇ ਉਹੀ ਦੁਬਾਰਾ ਗਲਤੀਆਂ ਕਰੀ ਜਾਂਦੇ ਆ, ਜਿਹੜੀ ਖਾਸ ਕਰ ਪਿਛਲੇ ਵਾਰੀ ਕੀਤੀ ਸੀ ਅਸੀਂ। ਸਾਡੀ ਨਾ ਕਮਿਊਨਿਟੀ ਨੂੰ ਅਸਲ ਚ ਵੀਰੇ ਸੋਚਣ ਦੀ ਲੋੜ ਹੈ। ਅਸੀਂ ਨਾ ਰਿਸ਼ਤੇਦਾਰਾਂ ਦੇ ਵੀਜ਼ਿਆਂ ਤੋਂ ਲੈਵਲ ਸਾਨੂੰ ਵਧਾਉਣਾ ਪੈਣਾ, ਸਾਨੂੰ ਉਹਨਾਂ ਬਾਰੇ ਸੋਚਣਾ ਪੈਣਾ। ਜਿਹੜੀ ਸਾਡੀ ਯੰਗ ਜਨਰੇਸ਼ਨ ਹੈ, ਜਿਹੜੇ ਸਾਡੇ ਬੱਚੇ ਹੁਣ ਨੇ, ਇਹਨਾਂ ਨੇ ਮੁੱਦਿਆਂ ਦੀ ਗੱਲ ਚੁੱਕ ਕੇ ਮੁੱਦਿਆਂ ਤੇ ਇੰਨਾ ਸੱਪ ਘੇਰਾ ਪਾਇਆ ਉਹਨੂੰ, ਮਿਸਟਰ ਸੁੱਖ ਨੂੰ। ਉਹਨਾਂ ਦੀ ਤੁਸੀਂ ਡਿਬੇਟ ਜਿੰਨਾ ਨਹੀਂ ਸੁਣੀ, ਸੁਣੋ ਵੀਰੇ, ਪੰਜਾਬੀ ਤੇ YouTube ਤੇ ਪਈ ਹੈ। ਉਹਨਾਂ ਦੀ ਜ਼ੁਬਾਨ ਕੰਬ ਗਈ ਸੀ, ਬੋਲਣੇ ਬੰਦ ਹੋ ਗਈ ਸੀ ਉਹਨਾਂ ਦੀ। ਇਹੋ ਜਿਹੇ ਬੰਦਿਆਂ ਨੂੰ ਅਸੀਂ ਪਾਰਲੀਮੈਂਟ 'ਚ ਭੇਜਦੇ ਹਾਂ ਜਿਹੜੇ ਕਿਸੇ ਚੀਜ਼ ਦਾ ਜਵਾਬ ਨਹੀਂ ਦੇ ਸਕਦੇ, ਕਿਸੇ ਚੀਜ਼ ਦੇ ਮੁੱਦਿਆਂ ਦੀ ਗੱਲ ਨਹੀਂ ਕਰ ਸਕਦੇ। ਇਹਦੀ ਵੱਡੀ ਬਦਕਿਸਮਤੀ ਕੀ ਹੋ ਸਕਦੀ ਸਾਡੀ? ਤੇ ਮੈਨੂੰ ਇਹ ਸਾਰੀ ਕਮਿਊਨਿਟੀ ਨੂੰ ਗੁਜ਼ਾਰਿਸ਼ ਹੈ ਕਿ ਆਪਾਂ ਨੂੰ ਪਿਛਲੀ ਵਾਰੀ ਚਲੋ ਚੁੱਕ ਗਏ, ਐਤਕੀ ਸਾਨੂੰ ਮੌਕਾ ਨਹੀਂ ਚੁੱਕਣਾ ਚਾਹੀਦਾ। ਸਾਨੂੰ ਆਪਣੇ ਫਿਊਚਰ ਬਾਰੇ ਸੋਚਣਾ ਚਾਹੀਦਾ, ਆਪਣੇ ਬੱਚਿਆਂ ਦੇ ਫਿਊਚਰ ਬਾਰੇ ਸੋਚਣਾ ਚਾਹੀਦਾ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ। ਧੰਨਵਾਦ ਜੀ, ਧੰਨਵਾਦ ਵਿਰਕ ਸਾਹਿਬ। ਵਿਰਕ ਸਾਹਿਬ ਨੇ ਬਹੁਤ ਮਿਹਨਤ ਕੀਤੀ ਪਿਛਲੀ ਵਾਰ ਵੀ ਮੇਰੇ ਨਾਲ। ਅੱਛਾ, ਇੱਕ ਸੁਣਨ ਵਾਲਿਆਂ ਨੂੰ, ਕਿਉਂਕਿ ਮੈਂ ਹੁਣ ਮੈਨੂੰ ਪਤਾ ਤਾਂ ਮੈਨੂੰ ਕਰਦੇ ਨਹੀਂ NDP ਤੋਂ, ਪਰ ਜੇ ਮੈਂ ਇਹਨਾਂ ਨੂੰ ਲਿਆਉਣਾ, ਦੂਜੇ ਵੀ ਆਉਣ, ਜਿਹੜਾ ਮਰਜ਼ੀ ਆਵੇ, ਮੈਂ ਰੋਕਦਾ ਨਹੀਂ ਕਿਸੇ, ਕਿਉਂਕਿ ਇਸੇ ਸਟੇਸ਼ਨ ਤੇ ਦੂਜਿਆਂ 'ਚ ਆ ਕੇ ਉਹ ਹਰ ਰੋਜ਼ ਕਰ ਜਾਂਦੇ ਨੇ ਆਪਣਾ ਕੰਮ, ਅੱਧਾ ਘੰਟਾ ਲਾ ਜਾਂਦੇ ਨੇ। 19 ਦੀ ਇਲੈਕਸ਼ਨ ਵੇਲੇ ਵੀ ਤੁਸੀਂ ਸੁਣਿਆ ਹੀ ਆ, ਉਹਨਾਂ ਦਾ ਖੁੱਲਾ ਕੰਮ ਹੈ, ਘਰ ਦਾ ਕੰਮ ਹੈ। ਤੋ ਮੈਂ ਇਹਦੇ ਤੇ, ਕਿਉਂਕਿ ਫਿਰ NDP ਵਾਲਿਆਂ ਨੂੰ ਉਹ ਨਹੀਂ ਚੱਲਦੇ, ਹਿਚਕੀਆਂ ਆਉਣ ਲੱਗ ਜਾਂਦੀਆਂ ਨੇ ਉਹਨਾਂ ਨੂੰ। ਉਹ ਕਹਿੰਦੇ ਇਹ ਤਾਂ ਯੂਨੀਅਨ ਟਾਈਪ ਨੇ, ਯੂਨੀਅਨ ਤੋਂ ਉਹਨਾਂ ਨੂੰ ਡਰ ਲੱਗਦਾ, ਸੰਘਰਸ਼ ਤੋਂ ਡਰ ਲੱਗਦਾ।
ਪਰ ਸਦਕੇ ਅਮਨੀਤ ਨੂੰ ਸ਼ੁਰੂ ਦੇ ਵਿੱਚ ਜਦ ਹੁਣ ਡਿਸਾਈਡ ਕੀਤਾ ਕਿ ਇਹਨੇ ਰਨ ਕਰਨਾ ਹੈ ਤੇ ਪਾਰਟੀ ਨੂੰ ਮੈਂ ਕਹਤਾ ਵੀ ਮੈਂ ਨਹੀਂ ਰਨ ਕਰਨਾ ਇਸ ਵਾਰ, ਤਾਂ ਉਹਨੂੰ ਸੱਦ ਕੇ ਮੈਂ ਕਿਹਾ ਬਿਲਕੁਲ ਢਿੱਡ ਦੇ ਵਿੱਚ ਨਹੀਂ ਰੱਖਣੀ ਗੱਲ, ਠੋਕ ਕੇ ਮਦਦ ਕਰਾਂਗੇ, ਮਾਈਕ ਤੋਂ ਪਰਾਂ ਹੋ। ਮੈਂ ਆ ਜਿਹੜੇ ਤੁਰੇ ਫਿਰਦੇ ਨੇ ਨੈਕਸਸ ਵਾਲੇ, ਇਹਨਾਂ ਵਾਂਗੂ ਨਹੀਂ ਹੈ ਬਈ ਤੇਰੀਆਂ ਵੱਧ ਜਾਣ ਮੇਰੇ ਤੋਂ ਘਟ ਜਾਣ, ਗੰਦ ਦਿਮਾਗ 'ਚ ਲੈ ਕੇ ਨਹੀਂ ਮੈਂ ਫਿਰਦਾ ਬਈ ਮੇਰੀਆਂ ਵੱਧ ਰਹਿਣ ਇਹਦੀਆਂ ਘੱਟ ਰਹਿਣ, ਆਹ ਹੋਵੇ ਨਾ। ਦਿਲੋਂ ਮਦਦ ਕਰਨੀ, ਰਾਜੀ ਤੂਰ ਦੀ ਵੀ ਕਰਨੀ। ਮਤਲਬ ਬਹੁਤ ਵੱਡੀ ਇੱਕ ਕਮੀ ਹੈ ਪਾਰਟੀ ਦੀ। ਇਹ ਬੰਦਾ ਜਦ ਖੜ ਜਾਂਦਾ ਹੈ ਕੋਈ ਉਹਨੂੰ ਪੁੱਛਦਾ ਨਹੀਂ ਯਾਰ, ਬੰਦੇ ਨੂੰ ਉਹਦੀਆਂ ਤਾਂ ਮਤਲਬ ਲੀਕਾਂ ਕਢਾ ਦਿੰਦੇ ਨੇ। ਇਹ ਕਿਹਨੇ ਪੁੱਛਣਾ? ਤੁਸੀਂ ਲੋਕਾਂ ਨੇ ਤਾਂ ਮਦਦ ਕਰਨੀ ਹੈ। ਜਿਹੜੇ ਚੁਣੇ ਹੋਏ ਨੇ ਉਹ ਲੱਭਦੇ ਨਹੀਂ, ਖੜਾਉਣ ਵਾਲੇ ਨਹੀਂ ਲੱਭਦੇ, ਬਾਕੀ ਨੇ ਤਾਂ ਕੀ ਲੱਭਣਾ? ਉਹਨਾਂ ਦੇ ਆਪਣੇ ਧੜੇ ਬਣੇ ਹੋਏ ਨੇ 2-3, ਉਹ ਧੜੇ 'ਚ ਦੇਖਦੇ ਨੇ ਕਿਹਦਾ ਬੰਦਾ ਦੂਜਾ ਨਹੀਂ ਆਉਂਦਾ। ਪਾਰਟੀ ਸਾਡੀ ਇੱਕ ਆ, ਪਰ ਜਗਮੀਤ ਆਊਗਾ, ਜਗਮੀਤ ਦੇ ਆਲੇ ਦੁਆਲੇ ਸਾਰੇ ਖੜ ਜਾਣਗੇ, ਪਰ ਉਹ ਵੀ ਉਹ ਬਹਾਨੇ ਵਾਲੇ ਖੜਦੇ ਨੇ, ਉਹ ਤੋਂ ਲੈਣਾ ਦੇਣਾ ਕੁਛ ਨਹੀਂ ਹੈ। ਕਿਉਂਕਿ ਇਹ 2 ਸਿਸਟਮ ਨੇ, ਇੱਕ ਸੂਬੇ ਦਾ ਸਿਸਟਮ ਅੱਡ ਹੈ, ਫੈਡਰਲ ਸਿਸਟਮ ਅੱਡ। ਜੇ ਦਿਲੋਂ ਮਦਦ ਕਰਦੇ ਨੇ, ਹੁਣ ਜੇ ਦੇਖਿਆ ਜਾਵੇ ਸਰਕਾਰ ਹੈ, ਸਾਰੇ MLA ਸਰੀ ਦੇ ਸਾਰੇ NDP ਦੇ ਨੇ, ਤੇ ਖੜ ਜਾਣ ਨਾਲ ਕੈਂਡੀਡੇਟਾਂ ਦੇ, ਕਿਵੇਂ ਹਾਰ ਜਾਣਗੇ ਕੈਂਡੀਡੇਟ? ਮੇਰੇ ਖਿਆਲ ਡਬਲ ਤਾਂ ਗੱਲ ਜ਼ਿੰਦਗੀ 'ਚ ਕਰਨੀ ਹੋਣੀ ਚਾਹੀਦੀ। ਦਿਲੋਂ ਕਰੋ, ਵਧੀਆ ਹੋਵੇ ਬੰਦਾ, ਆਪਾਂ ਤੋਂ ਹਰ ਇੱਕ ਦੀ ਆਪਣੀ ਕੁਆਲਿਟੀ ਹੈ, ਪਰ ਚੈਲੰਜ ਕਰਨ ਤਾਂ ਲੱਗੇ ਨਾ। ਪਹਿਲਾਂ ਤਾਂ ਅਗਲੇ ਕੰਬਦੇ ਸੀ, ਹੁਣ ਕੰਸਰਵੇਟਿਵ ਵਾਲੇ ਐਤਕੀ ਹਰਪ੍ਰੀਤ ਸਿੰਘ ਹੋਣੀ ਨਹੀਂ ਖੜੇ ਹੋਏ। ਕਿੰਨੀ ਮਿਹਨਤ ਕੀਤੀ ਹਰਪ੍ਰੀਤ ਸਿੰਘ ਨੇ ਪਿਛਲੇ 12 ਮਹੀਨੇ, ਪਿਛਲੇ 19 'ਚ 12 ਮਹੀਨੇ ਪਹਿਲਾਂ ਡੋਰ ਨੌਕਿੰਗ ਸ਼ੁਰੂ ਕੀਤੀ ਹਰਪ੍ਰੀਤ ਨੇ, ਨਾਲ ਉਹਦੀ ਵਾਈਫ, ਤੇ ਸਾਰੇ ਤਰ੍ਹਾਂ 'ਚ ਰਿਜ਼ਲਟ ਤੁਹਾਡੇ ਸਾਹਮਣੇ। ਸਾਡੇ ਮਾਪਦੰਡ ਇਹ ਹੋਰ, ਜੇ ਇਹ ਕੁਛ ਹੋ ਜਵੇ ਉਹਦੇ ਕਹਿਣ ਨੂੰ ਆਪਾਂ ਵਿਆਹਣੀ ਆ ਜਾਂਦੀ, ਦੂਜਾ ਕੰਮ ਹੋ ਜਵੇ। ਜਿਹੜੇ ਜਿੱਥੇ ਜੁੜੇ ਹੋਏ ਨੇ, ਜਿਨ੍ਹਾਂ ਦੇ ਆਪਣੇ ਹਿੱਤ ਜੁੜੇ ਹੋਏ ਨੇ, ਮਰ ਜਾਏ ਚਾਹੇ ਦੇਸ਼ ਕੀ ਸਾਰਾ ਸੂਬਾ ਸ਼ਹਿਰ ਰੁੜ ਜਾਏ, ਉਹ ਨਹੀਂ ਵੋਟ ਪਾਉਂਦੇ। ਉਹਨਾਂ ਨੇ ਜੁਗਾੜ ਆਪਣਾ ਸੈੱਟ ਕੀਤਾ ਹੈ। ਸਾਡੇ ਬੰਦੇ ਕਿਤੇ ਕਿਸੇ ਦੇਸ਼ਾਂ 'ਚ ਬੈਠੇ ਕਿੱਥੋਂ ਕੱਢ ਕੇ ਲੈ ਆਉਂਦੇ ਇੱਥੇ, ਉਹ ਕਹਿੰਦੇ ਇਸ ਤਾਂ ਮੂਰਤੀ ਬਣਾਉਣੀ ਆ ਘਰੇ। ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਆਪਣੇ ਜਵਾਕਾਂ ਨੂੰ ਵੇਖੋ, ਅਮੀਰਾਂ ਦੇ ਜਵਾਕਾਂ ਨਾਲ ਆਪਣੇ ਜਵਾਕਾਂ ਦੀ ਤਸ਼ਬੀਹ ਕਰਕੇ ਦੇਖੋ। ਜਿੰਨੇ ਦੀ ਉਹ ਗੱਡੀ ਚਲਾਉਂਦੇ ਉਹਨਾਂ ਤਾਂ ਆਪਣੇ ਕੋਲ ਸਾਰਾ ਸਰਮਾਇਆ ਨਹੀਂ, ਘਰਾਂ ਦੇ ਘਰ ਦੀ ਐਕੁਇਟੀ ਸਣੇ ਸਾਰਾ ਕੁਛ, ਇੱਕ ਕਾਰ, ਤੇ ਉਹਨਾਂ ਕੋਲ ਲੱਖਾਂ ਹੀ ਡਾਲਰ ਨੇ, ਮਿਲੀਅਨਸ, ਜਿੱਥੇ ਮਰਜ਼ੀ ਪੜਾਉਣ, ਜਿੱਥੇ ਮਰਜ਼ੀ ਕਰਨ। ਅਸੀਂ ਆਪ ਹੱਥੀਂ ਕਰਦੇ ਹਾਂ ਕੰਮ, ਤੇ ਸਾਡੇ ਗਾਹਾਂ ਕੰਮਾਂ 'ਚ ਰਹਿ ਜਾਣਾ। ਇਹ ਬਹੁਤ ਵੱਡੀ ਪਾਸੇ ਨੂੰ ਸ਼ਿਫਟ ਹੋ ਰਹੀ ਹੈ ਸੋਸਾਇਟੀ। ਜੇ ਹੁਣ ਨਹੀਂ ਸਿਆਣੇ ਬਣਨਾ ਲੋਕਾਂ ਨੇ, ਨਵੇਂ ਪਲੈਨਿੰਗ ਬਹੁਤ ਸਟਰੋਂਗ ਕੀਤੀ ਆ, ਲਿਆ ਕੇ ਰਿਫਿਊਜੀ ਭਰਤੀ ਕਰ ਦਿੱਤੇ ਸਾਰੀਆਂ ਕੰਸਟੀਚੁਐਂਸੀ ਦੇ ਵਿੱਚ। 3 ਸਾਲਾਂ ਬਾਅਦ ਸਿਟੀਜ਼ਨ ਹੁੰਦੇ ਨੇ, ਉਹ ਤਾਂ ਭਿਉਂਦੇ ਆ ਰੂਡੋ ਨੂੰ। ਉਹ ਕਹਿੰਦੇ ਨਾ ਇਹਦਾ ਪੈਸੇ ਸਾਡੇ ਖਤਮ ਹੋ ਜਾਣਗੇ ਜੇ ਬੰਦਾ। ਹੁਣ ਓਬਵੀਅਸਲੀ ਜਿਹਨੇ ਕੀਤਾ ਹੈ ਉਹਦੀ ਉਹਨਾਂ ਨੇ ਦਿਲੋਂ ਪਿਆਰ ਕਰਨਾ। ਨਰਕ 'ਚੋਂ ਕੱਢ ਕੇ ਸਵਰਗ 'ਚ ਬਿਠਾ ਤੇ ਲਿਆ ਕੇ, ਵਰਦੇ ਬੰਬ ਤੇ ਗੰਦਾ ਪਾਣੀ ਪੀਣ ਨੂੰ, ਸਿਰ ਦੇ ਉੱਪਰ ਟੈਂਟ। ਅੱਜ ਉਹ ਬੈਠੇ ਨੇ ਘਰਾਂ ਦੇ ਵਿੱਚ, ਤੇ ਇਹ ਬਿਊਟੀ ਹੈ ਇਸ ਕੰਟਰੀ ਦੀ। ਹੁਣ ਉਹ ਕਿਵੇਂ ਪਤਾ ਹੋ ਜਾਣ? ਨਹੀਂ ਹੁੰਦੇ ਉਹ। ਇਹ ਤਾਂ ਜਿਹੜਾ ਕੁਛ ਹੋ ਰਿਹਾ ਅੱਜ, ਕੰਸਰਵੇਟਿਵ 2 ਪੁਆਇੰਟ ਉੱਪਰ ਬੈਠੇ ਆ, ਇਹ ਤਾਂ ਗਸ਼ ਪੈਣ ਵਾਲੀ ਹੋਈ ਪਈ ਆ ਸਾਰੀ ਪਾਰਟੀ ਨੂੰ। ਵੀ ਇਹ ਹੋ ਕੀ ਗਿਆ? ਅਸੀਂ ਤਾਂ ਮੈਜੋਰਿਟੀ ਭਾਲਦੇ ਸੀ ਵੀ 200 ਸੀਟਾਂ ਆਉਣਗੀਆਂ, ਹੋ ਕੀ ਗਿਆ? ਕਿੱਧਰ ਨੂੰ ਚੱਲੀ ਕਹਾਣੀ? ਲੋਕਾਂ 'ਚ ਸੁਨੇਹਾ ਜਿਹੜਾ ਉਹ ਹੋਰ ਕਿਸਮ ਦਾ ਚਲੇਗਾ। ਐਨੀਵੇਜ਼, ਤੇ ਜੀ ਤਾਂ ਕਰਦਾ ਹੁੰਦਾ ਵੀ ਤੁਹਾਡੇ ਨਾਲ ਸਾਰੀਆਂ ਗੱਲਾਂ ਕਰੀਏ, ਪਰ ਇਹ ਉਹ ਨਹੀਂ ਹੈ ਵੀ ਆਪਾਂ ਪਾਰਟੀ ਦੀ ਗੱਲ, ਜਾਂ ਤੁਹਾਡੇ ਸਾਹਮਣੇ ਪਾਰਟੀ ਦੀ ਵੀ ਛਿੱਲ ਨਿੱਤ ਲੈਂਦੀ ਆ। ਪਾਰਟੀ ਪੂਟੀ ਵਾਲਾ ਨਹੀਂ ਮੈਨੂੰ ਕੋਈ ਕੰਮ ਬਈ NDP ਦੇ ਮੈਂ ਇੱਕ ਵਾਰ ਚੋਣ ਲੜੇ ਤੇ ਮੇਰੇ ਨਾਲ ਪਾਰਟੀ ਦੇ ਜਿਹੜੀਆਂ ਗਲਤੀਆਂ ਤੁਹਾਨੂੰ ਹਰ ਰੋਜ਼ ਸੁਣਾਉਣਾ। ਕੱਲ ਸੁਣਾਇਆ ਨਹੀਂ ਵੀ ਕਿਵੇਂ ਇੱਕ ਏਡ ਆਈ ਤੇ ਕਰਕੇ ਜੀ ਮੈਂ ਉੱਪਰੋਂ ਆਈ ਆ, ਮੈਨੂੰ ਨਾਲ ਤਾਂ ਲੈ ਗਏ, ਸਾਰੇ ਲੈ ਗਏ, ਮੇਲਾ ਲੁੱਟ ਕੇ ਅਗਲੇ। ਤੁਸੀਂ ਕੁਛ ਨਹੀਂ ਕਰ ਸਕਦੇ ਉੱਥੇ ਖੜਾ ਕੇ ਇੱਕ ਕਲਰਕ ਨੁਮਾ ਉਹ ਤੁਹਾਨੂੰ ਇੰਸਟਰਕਸ਼ਨਾਂ ਦੇਵੇ ਵੀ ਤੁਸੀਂ ਪੋਡੀਅਮ ਤੇ ਨਹੀਂ ਚੜ੍ਹਨਾ ਜਗਮੀਤ ਸਿੰਘ ਦੇ ਨਾਲ। ਕੰਸਟੀਚੁਐਂਸੀ ਸਾਡੀ, ਵੈਨਿਊ ਸਾਡਾ, ਬੰਦੇ ਸਾਡੇ। ਮਤਲਬ ਨਹੀਂ ਉਸ ਸਮੇਂ ਕੈਂਡੀਡੇਟ ਦੇ ਦਿਮਾਗ 'ਚ ਨਹੀਂ ਆਉਂਦੀ ਹੁੰਦੀ ਵੀ ਹੋ ਕੀ ਰਿਹਾ, ਪਤਾ ਬਾਅਦ 'ਚ ਲੱਗਦਾ। ਐਡਾ ਜ਼ੁਲਮ, ਐਡਾ ਵਿਸ਼ਾਘਾਤ, ਤੇ ਇਹ ਕਿਹਨੇ ਦੇਖਣਾ? ਉੱਪਰੋਂ ਦੇਖਣਾ ਆਟੋ ਵਾਲਿਆਂ ਨੂੰ। ਉਹ ਦੇਖਦੇ ਨਹੀਂ। ਕੰਦਾ ਕੰਗਾ ਲੜੀਆਂ ਹੋਈਆਂ ਨੇ, ਜਿਹਦੇ ਨਾਲ ਜੋ ਕੋਈ ਉਹਨੂੰ ਆਫਰ ਕਰਦਾ, ਉਹਨੂੰ ਆਫਰ ਕਰਦਾ, ਉਹਨੂੰ ਤੁਰੇ ਫਿਰਦੇ ਨੇ ਉਹ।
ਤਾਂ ਬਹੁਤ ਵੱਡਾ ਕੰਮ ਹੈ ਤੇ ਤੁਹਾਡੀ ਪੂਰੀ ਟੀਮ, ਤੁਹਾਡੀ ਰਾਈਡਿੰਗ ਐਸੋਸੀਏਸ਼ਨ, ਉਹਦਾ ਪ੍ਰੈਜ਼ੀਡੈਂਟ ਤੇ ਵਰਿਆਂ ਦੇ, ਜੇ ਹੁਣ ਤੁਸੀਂ 2 ਸਾਲ ਕਮਿਊਨਿਟੀ ਚੋਂ ਬਾਹਰ ਨਿਕਲ ਕੇ 1 ਮਹੀਨਾ ਪਹਿਲਾਂ ਕਮਿਊਨਿਟੀ 'ਚ ਗੇੜੇ ਕੱਢਣ ਲੱਗਣੇ, ਕਿਹੜਾ ਪੁੱਛਦਾ ਉੱਥੇ? ਦੂਜਿਆਂ ਕੋਲ ਦਫ਼ਤਰ ਨੇ, ਗਵਰਨਮੈਂਟ ਫੰਡਡ ਦਫ਼ਤਰ ਨੇ, $2 ਮਿਲੀਅਨ ਸਾਲ ਦਾ ਦਫ਼ਤਰ ਦਾ ਤਨਖਾਹ, ਤੇ ਉਹਦੇ 'ਚ 4 ਮੁਲਾਜ਼ਮ ਬੈਠੇ ਨੇ। ਕਹਿਣਾ ਹੀ ਆ ਵੇ ਚਾਹ ਮਿਲਦੀ ਹੈ ਸਾਨੂੰ, ਚਾਹ ਘਰੋਂ ਕਿਤੇ ਬੱਕਰੀ ਦਾ ਦੁੱਧ ਚੋ ਕੇ ਪਿਲਾਉਂਦਾ ਕੋਈ? ਤੁਹਾਡੇ ਪੈਸੇ ਦੀ ਉਹ ਚਾਹ ਹੈ। ਕਈਆਂ ਨੂੰ ਇਹੀ ਨਹੀਂ ਸਾਹ ਆਉਂਦਾ, ਮੈਨੂੰ ਤਾਂ ਚਾਹ ਪਿਲਾਉਂਦੇ ਨੇ ਕਈਆਂ ਨੂੰ। ਲੈ ਦੱਸ, ਘਰੇ ਤਾਂ ਚਾਹ ਨਹੀਂ ਹੈ। ਆ ਮਹੀਨਾ ਜਿਹੜਾ ਦਾਰੂ ਦੱਪਾ ਪੀਣ ਵਾਲੇ, ਘਰੇ ਤਾਂ ਦਾਰੂ ਦੀ ਬੋਤਲ ਨਹੀਂ ਹੈ ਤੁਹਾਡੇ ਕੋਲ। ਬਾਕੀ ਜਿਹੜੇ 2 ਸਾਲ ਕਿਹਨੇ ਪਿਲਾਉਣੀ ਹੈ? ਵਿਕਦੇ ਆ 2 ਗਲਾਸਾਂ ਪਿੱਛੇ। ਇਹ ਗੱਲਾਂ ਕੌੜੀਆਂ ਨੇ ਪਰ ਇਹ ਸੱਚ ਨੇ। ਜਿੱਦਾਂ ਜਿਹੜਾ ਇਹ ਚੱਕਰ 'ਚ ਪੈਂਦਾ, ਪਤਾ ਉਹਨੂੰ ਲੱਗਦਾ ਇਹ ਕਿਵੇਂ ਕਹਾਣੀ ਬਣਦੀ। ਔਰ ਇਹ ਨਹੀਂ ਹੈ ਵੀ ਰਾਜਨੀਤੀ ਤੋਂ ਤੁਸੀਂ MP MLA ਬਣ ਕੇ ਹੀ ਇਹਨੂੰ ਰੱਬ ਨੂੰ ਠੱਲ ਦਿਓਗੇ। ਕੀ ਪਤਾ ਨਹੀਂ ਤੁਸੀਂ ਉੱਥੇ ਲਈ ਚੰਗੇ, ਪਰ ਸੱਚ ਤਾਂ ਹਰ ਜਗ੍ਹਾ ਬੋਲਣਾ। ਕਿਸੇ ਦੇ ਗੋਡੇ ਲੱਗੇ, ਗਿੱਟੇ ਲੱਗੇ। ਕੱਲ ਬਥੇਰੇ ਆਏ ਸੀ ਫੋਨ, ਉਹ ਬੜਾ ਔਖਾ ਹੋ ਜਾਂਦਾ। ਮੈਂ ਕੋਈ ਔਖਾ ਨਹੀਂ ਹੁੰਦਾ, ਗੱਲ ਸਹੀ ਤਾਂ ਸਹੀ ਹੈ। ਪਾਰਟੀ ਕੀ ਹੈ? ਪਾਰਟੀ ਰੱਬ ਆ ਮੇਰਾ। ਜਿਹੜੀ ਗੱਲ ਸਹੀ ਆ ਉਹ ਸਹੀ ਹੈ, ਗਲਤ ਹੈ ਤੇ ਗਲਤ ਹੈ। ਤੁਸੀਂ ਇੱਕ ਪਾਰਟੀ ਦੇ MLA ਹੋ, ਉਸ ਪਾਰਟੀ ਦੇ ਕੈਂਡੀਡੇਟ ਨਾਲ ਤੁਸੀਂ ਵਿਸਾਖਾਤ ਕਰ ਰਹੇ ਹੋ। ਯਾਰ ਕਿੱਡਾ ਜ਼ੁਲਮ ਹੈ ਇਹ। MLA ਘਰੇ ਤੁਸੀਂ ਲੋਕਾਂ ਤੋਂ ਵੋਟਾਂ ਲੈ ਲਈਆਂ, ਘਰ ਵਾਲੀ MLA ਬਣਾ ਲਈ, ਤੁਸੀਂ ਲਿਖਦੇ ਹੋ ਲਿਬਰਲ ਕੈਂਡੀਡੇਟ ਦੇ ਹੱਥ 'ਚ ਫੋਟੋਆਂ ਪਾ ਕੇ ਤੇ 2-2 ਗਜ਼ ਲੰਬੇ। ਤੇ ਫਿਰ ਤੁਸੀਂ ਸੱਚੇ ਅਸੀਂ ਪੱਤਰਕਾਰ ਆ, ਅਸੀਂ ਝੋਟਾ ਬਿੰਨ ਤਾਂ ਮਾਰ ਕੇ ਤੀਰ। ਔਕਾਤ ਦੇਖੀਏ ਕਦੇ ਵੀ ਕੀ ਹੈ? ਤਾਂ ਇਹ ਜਿਹੜੇ ਨਾ ਅਸੀਂ ਹਾਥੀ ਬੰਨ ਲਏ ਮੱਠਾਂ 'ਚ, ਇਹ ਹਾਥੀ ਬਹੁਤ ਔਖੇ। ਇਹਨਾਂ ਦੇ ਜਿਹੜੀਆਂ ਇਹ ਬਾਲ ਲਏ ਅੰਦਰ ਕਮਰਿਆਂ 'ਚ ਬਾਲ ਲਏ, ਇਹ ਢਾਹ ਦੇਣਗੇ ਕੰਧਾਂ ਜਾਂ ਨਿਕਲਣਗੇ ਬਾਹਰ। ਤੁਸੀਂ ਦੇਖਿਓ ਸੀ ਤੁਹਾਡਾ ਆਮ ਲੋਕਾਂ ਦਾ, ਟੱਬਰ ਦਾ ਕੋਈ ਜੀ ਬਰਕਤ ਤਾਂ ਦਿਖਾਵੇ ਰਾਜਨੀਤੀ 'ਚ ਕਿਸੇ ਲੈਵਲ ਤੇ ਵੀ, ਮਿਊਨਿਸਪੈਲਿਟੀ 'ਚ, ਪ੍ਰੋਵਿੰਸ਼ੀਅਲ ਤੇ ਉੱਪਰ। ਨਾਰਮਲ ਬੰਦਾ ਵੜ ਕੇ ਦਿਖਾ। ਆਮ ਲੋਕਾਂ ਲਈ, ਇਹਨਾਂ ਲਈ ਤੇ ਕਿਸੇ ਲਈ ਇਹ ਰਾਹ ਨਹੀਂ ਹੈ ਖੁੱਲੇ। ਇਹ ਬਹੁਤ ਵੱਡਾ, ਬਹੁਤ ਕੁਝ। ਇਕੱਠੀਆਂ ਪਾਰਟੀਆਂ, ਇਕੱਠੇ ਰਾਤ ਨੂੰ ਗੈਦਰਿੰਗ, ਇਕੱਠੇ ਵਿਆਹਾਂ ਤੇ ਭੋਗਾਂ ਤੇ ਇਕੱਠੀ ਉਹ ਕਹਾਣੀ ਹੈ। ਸੈੱਟ ਕਰ ਦੇਣਾ, ਤੇਰੇ ਲਈ ਆਹ ਮਾੜਾ ਖੜਾ ਕਰਾਂਗੇ, ਤੇਰੇ ਲਈ ਉਹ ਮਾੜਾ। ਕਿਉਂਕਿ ਪ੍ਰੋਵਿੰਸ਼ੀਅਲ ਵੀ ਜੁਗਾੜ ਆ, ਫੈਡਰਲ ਵੀ ਜੁਗਾੜ ਆ। ਤੂੰ ਸਾਡੇ ਲਈ ਮਾੜਾ ਖੜਾ ਕਰਦੀ। ਤਾਂ ਹੀ ਤਾਂ ਤੰਗੀ ਹੁੰਦੀ ਹੈ ਜਦ ਗਿੱਟੇ ਤੇ ਲੱਗਦੀ ਹੈ, ਚੀਕ ਤਾਂ ਪੈਂਦੀ ਹੈ। ਪਰ ਸੱਚ ਇਹ ਹੈ। ਘੁੱਦਾ ਸਿੰਘ ਦੀ ਗੱਲ ਸੁਣਾ ਇੱਕ। श्रीनगर तो 50 किलोमीटर आए थे। एक बड़ी कमाल की चीज देखी आ ਛੇਤੂ ਦੇ ਬਾਬਾ ਜੀ, ਛੇਤੂ ਤੇ ਆ ਜਾ ਰਿਹਾ ਨਾਲ ਉਹ ਆ ਦਰਖਤਾਂ ਦੇ ਮੁੱਲੇ ਆ ਤੇ ਇੱਥੇ ਇੱਕ ਨਾਲ ਨਿੱਕੇ ਨਿੱਕੇ ਪੱਤੀਆਂ ਦਾ ਕੰਮ ਆ ਇਹ। ਤੇ ਇੱਥੇ ਆਟਾ ਚੱਕੀ ਲੱਗੀ ਹੋਈ ਆ, ਤੇ ਪਾਣੀ ਦੇ ਨਾਲ ਜਿਹੜੀ ਉਹ ਘੁੰਮਦੀ ਹੈ ਟਰਬਾਈਨ ਵਾਲਾ ਕੰਮ ਆ। ਸਮਝੋ ਆਟਾ ਚੱਕੀ ਨਹੀਂ, ਹਿੰਦੀ ਸੁਣਿਆ। ਹੈਲੋ ਬਾਬਾ ਜੀ, ਕੀ ਆਜੋ। ਇੱਕ ਬਜ਼ੁਰਗ ਦੇ ਨਾਲ ਘਰਾਟਾਂ 'ਚ ਵੜ ਰਿਹਾ ਘੁੱਦਾ ਹੁਣ। ਇਹਦੇ ਥੱਲੇ ਪਾਣੀ ਵਗੀ ਜਾਂਦਾ, ਉਹ ਪਾਣੀ ਵਗਣ ਨਾਲ ਕੀ ਕੁਝ ਲੱਗਿਆ ਹੋਇਆ ਬਾਬਾ ਜੀ ਥੱਲੇ ਦੇ? ਤੇ ਉਹ ਪਾਣੀ ਦੇ ਵਹਾਅ ਦੇ ਨਾਲ ਹੀ ਥੱਲੇ ਪਤਾ ਕੀ ਲੱਗਿਆ ਹੋਇਆ? ਟਰਬਾਈਨਾਂ ਨੇ पंखा लगाओ, बिजली बोली का। अच्छा, लकड़ी का पंखा बताओ। लकड़ी के पंखे के मुड़े पे ठीक है। ये क्या है? जी पंखे को ना भी कहते हैं। ठीक है होता ना जो मोटर से करते हो गर्म बिजली भी गर्म होता है। ਸੋ ਕੁੱਤਾ ਕਿੱਸਾ ਕੀ ਸਿੰਧ
ਸਿੰਧ ਦਰਿਆ ਦੇ ਨਾਲ ਤੁਰਿਆ ਜਾਂਦਾ ਹੈ ਤੇ ਉੱਥੇ ਘਰਾਟ ਲੱਗੇ ਫਿਰ ਘਰਾਟ ਵਾਲਾ ਬਜ਼ੁਰਗ ਹੈ, ਉਰਦੂ ਬੋਲਦਾ ਉੱਥੇ ਦਾ ਬਜ਼ੁਰਗ, ਤੇ ਉਹਦੇ ਨਾਲ ਦਸਤ ਪੰਜਾ ਲਈ ਬੈਠਾ, ਉਹਨੂੰ ਸਮਝਾ ਰਿਹਾ, ਕਹਿੰਦਾ ਨੀਚੇ ਪੱਖਾ ਕਿੱਥੇ ਲੱਗਾ ਹੁਆ ਹੈ, ਇਹਦਾ ਸਾਰਾ ਨਾਲ ਹੀ ਘੁੰਮਤਾ ਹੈ ਉੱਪਰ। ਸਾਡੇ ਕਹਿੰਦਾ ਉੱਥੇ ਪੰਜਾਬ ਦੇ ਵਿੱਚ ਜਿਹੜਾ ਮੋਟਰ ਵਾਲੀ ਚੱਕੀ ਹੁੰਦੀ ਹੈ ਉਹਦਾ ਆਟਾ ਗਰਮ ਹੋ ਜਾਂਦਾ ਹੈ, ਇਹ ਵੀ ਗਰਮ ਹੁੰਦਾ ਹੈ। ਕਹਿੰਦੇ ਕਿ ਘਰਾਟਾਂ ਦਾ ਜਿਹੜਾ ਉਹ ਬਹੁਤ ਗਰਮ ਹੁੰਦਾ, ਘਰਾਟਾਂ ਦਾ ਆਟਾ ਠੰਡਾ ਹੁੰਦਾ। ਸੋ ਉਹ ਜਿਹੜੀ ਗੱਲ ਹੈ ਉਹ ਕਰ ਰਿਹਾ, ਉਹ ਸੁਣਾ ਰਿਹਾ। ਸੋ ਘੁੱਦਾ ਸਿੰਘ ਨੂੰ ਦੇਖਿਓ ਲੇਹ ਤੋਂ, ਸ਼੍ਰੀਨਗਰ ਤੋਂ ਲੇਹ ਨੂੰ ਸਾਈਕਲ ਤੇ ਜਾ ਰਿਹਾ। ਬਜ਼ੁਰਗਾਂ ਦੀ ਪੈਨਸ਼ਨ ਦੇ ਬਾਰੇ ਮੈਂ ਕੁਝ ਗੱਲ ਕਰਕੇ ਜਾਣੀ ਹੈ ਆਪਣੇ 10-15 ਮਿੰਟ ਅਖੀਰ ਲਈ। ਤੇ ਵੀ ਯਾਰ ਜ਼ਿੰਦਗੀ ਦੇ ਵਿੱਚ ਬਹੁਤ ਸਹੂਲਤ ਹੈ, ਉਹਨੂੰ ਮਾਣਦੇ ਕਿਉਂ ਨਹੀਂ? ਗੁਰਦੀਪ ਸਿੰਘ ਜੀ, ਲਾਈਨ ਨੰਬਰ 2। ਅੱਛਾ, ਮੈਂ ਨਾ ਪਿਛਲੇ ਦਿਨੀ ਇੱਕ ਆਪਣੇ ਪਰਿਵਾਰਾਂ ਦੇ ਵਿੱਚੋਂ ਹੀ ਕੋਈ ਬਜ਼ੁਰਗ ਜਿਹੜੀ ਗਵਰਨਮੈਂਟ ਦੀਆਂ ਨੇ ਸਾਰੀਆਂ, ਹੈ ਤਾਂ ਪ੍ਰਾਈਵੇਟ ਹੀ ਨੇ, ਕੇਅਰ ਹੋਮਸ ਨੇ ਜਿਹੜੇ, ਇੱਕ ਆਮ ਆ ਵੀ ਜਿੱਥੇ ਬੇਸਿਕ ਆ, ਲਓ ਜੀ ਜਿੰਨੀ ਤੁਹਾਡੀ ਪੈਨਸ਼ਨ ਹੈ ਸਾਨੂੰ ਦੇ ਦਿਓ 80%, 1200 ਦਾ 1000 ਦੇ ਦਿਓ ਤੇ ਰਹੀ ਚਲੋ। ਉਹ ਤੁਹਾਡੇ 1000 ਦੇ ਨਾਲ ਨਹੀਂ ਰੱਖਦੇ, ਉਹ ਤੁਹਾਨੂੰ ਹਸਪਤਾਲ ਦੇ ਜਗ੍ਹਾ ਕੇਅਰ ਹੋਮ 'ਚ ਰੱਖਣ ਦੇ ਲਈ ਤੁਹਾਡੀ ਪੈਨਸ਼ਨ ਨਾਲ ਨਹੀਂ, $1000 ਦੇ ਨਾਲ ਤੁਹਾਨੂੰ ਕਮਰਾ ਤੇ ਤੁਹਾਨੂੰ ਰੋਟੀ ਨਹੀਂ 3 ਟਾਈਮ ਦੀ ਮਿਲਦੀ। ਸਰਕਾਰਾਂ ਦੀ ਫੰਡਿੰਗ ਆ ਬਹੁਤ ਵੱਡੀ, ਜਿਹੜੀ ਤੁਹਾਨੂੰ ਨਹੀਂ ਦੱਸਦਾ ਕੋਈ। ਇਹ ਸਭਾ ਸੁਸਾਇਟੀਆਂ ਵਾਲੇ ਨਾ ਜਿਹੜੇ ਦੱਸਦੇ ਨੇ ਅਸੀਂ ਬਜ਼ੁਰਗਾਂ ਦੀ ਸਿਹਤ ਸੰਭਾਲ, ਉਹ ਐ ਨਹੀਂ ਦੱਸਦੇ ਵੀ ਦਮੜੇ ਕਿੰਨੇ ਆਉਂਦੇ ਆ ਸਰਕਾਰ ਵੱਲੋਂ। ਅੱਛਾ, ਜਿੱਥੇ ਬਜ਼ੁਰਗਾਂ ਦੇ ਕੰਮ ਵਾਲੀ ਤੇ 올ਡ ਏਜ ਪੈਨਸ਼ਨ 4-4 ਹਜ਼ਾਰ ਆ, $5-5 ਆ ਕਈਆਂ ਦੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਬਹੁਤ ਕੰਮ, ਕਈ ਕੋਲ ਉਹ ਵੀ ਬਣੀ ਹੈ, ਉਹਨਾਂ ਨੇ ਆਪਣੇ ਲਈ ਰੱਖ ਲਏ ਵੀ ਜਦ ਪਿਛਲੇ ਸਾਲ 10 ਸਾਲ ਔਖੇ ਹੋਣਾ ਆਪਾਂ ਤਾਂ 50,000 ਸਾਲ ਦਾ ਤਾਂ 10 ਸਾਲਾਂ ਦਾ 5 ਲੱਖ ਆ ਪਿਆ, ਐ ਰਹਿਣਾ। ਉਹ ਸਹੂਲਤਾਂ ਕੁਛ, ਉਹਨਾਂ ਦੇ ਕਮਰੇ, ਉਹਨਾਂ ਦਾ ਬਹਿਣ ਉੱਠਣਾ, ਉਹਨਾਂ ਦਾ ਖਾਣਾ, ਲਾਲੀ ਝਗੜਦੀ ਹੈ ਮੂੰਹ ਤੇ 80 ਸਾਲ ਦੀ ਉਮਰ, ਖਾਣਾ ਹੀ ਇੰਨਾ ਵਧੀਆ ਆਪਾਂ ਨਹੀਂ ਖਾਂਦੇ ਜਵਾਨੀ 'ਚ, ਇੱਥੇ ਆਪਣੇ ਘਰਾਂ 'ਚ ਨਹੀਂ ਉਹ ਜਿਹੇ ਖਾਣੇ ਬਣਦੇ। ਹੁਣ ਗੱਲ ਜਿਹੜੀ ਹੁੰਦੀ ਆ ਨਾ, ਫਿਰ ਬਾਪੂ ਉਹਨਾਂ ਦੀ ਫਿਰ ਪੈਨਸ਼ਨ ਤੈਨੂੰ ਪਤਾ 80,000 ਜੁੜ ਗਈ ਸੀ, ਉਹਨਾਂ ਨੇ ਕਿਹਾ ਚੱਕ ਪੁੱਤ ਹੋਏ $60,000 ਦੇ ਘਰ ਚੜਾਉਣ ਤੇ ਲੈ। ਆਹ ਜਿਹੜਾ ਕੰਮ ਚੱਲ ਰਿਹਾ ਹੈ ਇਹਦੇ ਵੀ ਦੋ ਇਹਨੂੰ ਹਿੱਸਿਆਂ 'ਚ ਮੈਂ ਵੰਡ ਸਕਦਾ। ਇੱਕ ਆ ਜਦ ਬਜ਼ੁਰਗ ਘਰ ਦੇ ਵਿੱਚ ਰਹਿੰਦੇ ਨੇ, ਓਬਵੀਅਸਲੀ ਰਹਿਣਾ, ਧੀ ਪੁੱਤਾਂ ਨੇ ਰੱਖਣਾ, ਉਹਨਾਂ ਦਾ ਮਾਣ ਸਤਿਕਾਰ ਹੁੰਦਾ ਹੈ, ਵਧੀਆ ਆਨੰਦ ਕਰਦੇ ਨੇ, ਉਹਨਾਂ ਦੀ ਪੈਨਸ਼ਨ ਜਮ੍ਹਾਂ ਹੋਈ ਜਾ ਰਹੀ ਹੈ, ਕਿਉਂਕਿ ਜੇ ਉਹ ਪੈਨਸ਼ਨ ਉਹਨਾਂ ਨੂੰ ਦਿੱਤੀ ਹੋਈ ਹੈ ਜਾਂ ਇੰਡੀਪੈਂਡੈਂਟ ਰਹਿਣਾ ਉਹਨਾਂ ਨੇ ਤਾਂ ਉਹ $2200 'ਚ ਕੱਖ ਨਹੀਂ ਬਚਣਾ। ਇਹ ਤਾਂ ਗੱਲ ਕਲੀਅਰ ਹੈ। ਚਲੋ ਬਹੁਤ ਜਿਹੜੇ ਨੇ ਪੁੱਤ ਸਲੱਗ ਨੇ, ਧੀਆਂ ਸਲੱਗ ਨੇ, ਉਹ ਨਹੀਂ ਕਹਿੰਦੇ ਨਹੀਂ ਤੁਸੀਂ ਆਪਣੇ ਜਮ੍ਹਾਂ ਹੋਈ ਜਾਣ ਤੋਂ ਮੈਨੂੰ ਨਹੀਂ ਲੋੜ ਹੈ, ਉਹ ਨਹੀਂ ਲੈਂਦੇ। ਚਲੋ ਇੱਕ ਤਾਂ ਇਹ ਮਾਡਲ ਹੋ ਗਿਆ। ਇੱਕ ਮਾਡਲ ਇਹ ਹੋ ਗਿਆ ਬਈ ਜਵਾਕ ਵੀ ਨਹੀਂ ਸਾਂਭਦੇ, ਉਹਦੇ ਬਾਅਦ ਵੀ ਜਵਾਕਾਂ ਨੂੰ ਲਓ ਲੈ ਜਾਓ 50,000, ਤੂੰ ਆਹ ਲੈ ਜਾ ਯਾਰ, ਤੂੰ ਆਹ ਕਰ ਲੈ ਯਾਰ। ਇਹ ਜਿਹੜੀ ਪੈਨਸ਼ਨ $2000 ਮਿਲੀ ਹੈ, ਇਹ ਤੁਹਾਨੂੰ ਆਪਣੀ ਜ਼ਿੰਦਗੀ ਜਿਉਣ ਨੂੰ ਮਿਲੀ ਹੈ। ਤੁਸੀਂ ਜਵਾਕਾਂ ਨਾਲ ਵੀ ਰਹਿੰਦੇ ਹੋ, ਫਿਰ ਵੀ ਇਹਨੂੰ ਖਰਚੋ ਆਪਣੇ ਤੇ, ਵਧੀਆ ਪਹਿਨੋ, ਵਧੀਆ ਸ਼ੌਕ ਪੂਰੇ ਕਰੋ ਜ਼ਿੰਦਗੀ 'ਚ। ਕਿਸੇ ਨੂੰ ਦੇਣੇ ਨੇ, ਦੋਤੇ ਪੋਤੀਆਂ ਨੇ, ਕੋਈ ਸਭਾ ਸੁਸਾਇਟੀ ਹੈ, ਕਿਤੇ ਮਨ ਕਰਦਾ ਤਾਂ ਦੋ। ਹਾਂ, ਇਹਦੇ ਗੁਲਸ਼ਰੇ ਜਿਹੜੇ ਨੇ ਨਾ, ਵੀ ਕਈ ਵਾਰ ਐ ਹੁੰਦਾ ਵੀ ਵੰਡ ਦਿਓ, ਕਈ ਵਾਰ ਮਾਵਾਂ ਨੂੰ ਇਹ ਹੁੰਦਾ ਵੀ ਚੱਲ ਪੇਕਿਆਂ ਨੂੰ ਦੇ ਉੱਥੇ ਘੁਮਾ ਕੇ, ਉਹ ਗੱਲ ਉਹ ਨਹੀਂ ਹੈ, ਇਸ ਤਰ੍ਹਾਂ ਨਹੀਂ ਹੈ। ਕਿਉਂਕਿ ਪੈਨਸ਼ਨ ਆਉਣ ਦੇ ਲਈ ਜਦ ਤੁਸੀਂ ਰਹੇ ਹੋ, ਇੱਥੇ ਕੰਮ ਕੀਤਾ, ਜਾਂ ਕਿਸੇ ਜਵਾਕ ਨੇ ਨਹੀਂ ਕੰਮ ਕਰਾਇਆ, ਉਹਦੇ ਘਰ ਤੁਸੀਂ ਰਹੇ ਹੋ, ਤੇ ਉਹਦਾ ਮਤਲਬ ਇਹ ਵੀ ਨਹੀਂ ਹੈ ਵੀ ਤੁਸੀਂ ਆਪਣਾ ਹੱਕ ਆਪਣੇ ਪਰਿਵਾਰ ਤੋਂ ਬਿਨਾਂ ਕਿਤੇ ਹੋਰ ਵੰਡਦੇ ਫਿਰੋ। ਇਹ ਵੀ ਨਹੀਂ, ਜੇ ਤੁਸੀਂ ਆਪਣੇ ਜਵਾਕ ਨਹੀਂ ਤੁਹਾਡੇ ਤੋਂ ਲੈ ਰਹੇ ਤਾਂ ਉਹਨੂੰ ਤੁਸੀਂ ਐ ਨਹੀਂ ਹੈ ਵੀ ਮੈਂ ਹੁਣ ਮੇਰੀ ਮਰਜ਼ੀ ਹੈ ਤੇ ਮੈਂ ਜਿੱਥੇ ਮਰਜ਼ੀ ਐ ਕਰਾਂ, ਉਹ ਵੀ ਗਲਤ ਹੈ। ਹੁਣ ਜੇ ਅਸੀਂ ਸੋਚੀਏ ਜਿਨ੍ਹਾਂ ਨੇ 20-15 ਸਾਲਾਂ ਨੂੰ ਇਸ ਲਾਈਨ ਤੇ ਆਉਣਾ, ਆਪਣੇ ਦਿਲ ਕੀ ਕਹਿੰਦੇ ਨੇ, ਦਵਾਨੀ ਵੀ ਨਹੀਂ ਦਿੰਦੇ ਅਸੀਂ ਜਵਾਕਾਂ ਨੂੰ, ਇਹਨਾਂ ਨੂੰ ਕਿਉਂ ਦੇ ਦਈਏ ਅਸੀਂ, ਘਰ ਬਾਰ ਦੇ ਜਾਣਾ, ਜਿਹੜਾ $2000 ਸਾਡਾ, ਜਿੱਥੇ ਮਰਜ਼ੀ ਰਹੀਏ ਅਸੀਂ।
6 ਮਹੀਨੇ ਉਰੇ ਰਹਾਂਗੇ, 6 ਉੱਥੇ ਰਹਾਂਗੇ, ਤੇ ਆਪਣਾ ਸਾਡਾ ਲੱਖ ਰੁਪਈਆ ਹੋਊਗਾ, ਅਸੀਂ ਖਰਚਾਂਗੇ, ਆਪਣਾ ਉੱਥੇ ਖਰਚਾਂਗੇ। ਇਹਨਾਂ ਨੂੰ ਕਹਾਂਗੇ ਭੇਜੋ ਇੱਥੇ, ਭੇਜ $2,000 ਮਹੀਨੇ ਦਾ ਜਵਾਕ ਨੂੰ। ਵੈਸੇ ਤਾਂ ਰਹਿਣ ਨੂੰ ਇੱਥੇ ਆਹੋ, ਚਲੋ ਫੇਰ ਇਹ ਸਰਕਾਰਾਂ ਕੁਝ ਕਹਿੰਦੀਆਂ ਨਹੀਂ, ਪਤਾ ਨਹੀਂ ਕਿੰਨਾ ਕੁ ਚਿਰ ਚੱਲੂ ਇਹ ਵੀ ਨਹੀਂ ਮੈਨੂੰ ਤਾਂ ਪਤਾ। ਜਿਹੜੇ ਹਿਸਾਬ ਨਾਲ ਕਰਜ਼ੇ 'ਚ ਤੁਰਿਆ ਜਾਂਦਾ ਦੇਸ਼, ਮੈਨੂੰ ਨਹੀਂ ਪਤਾ, ਕਿਉਂਕਿ ਬੇਸਿਕਲੀ 올ਡ ਏਜ ਪੈਨਸ਼ਨ ਤਾਂ ਤੁਹਾਡੀ $200 ਹੀ ਹੈ, ਉਹ ਤੁਹਾਡੇ ਨਾਲ ਸਪਲੀਮੈਂਟ ਹੈ ਜਿਹੜਾ $900 ਹੈ। ਖਿਆਲ ਰੱਖਿਓ, 올ਡ ਏਜ ਪੈਨਸ਼ਨ ਤਾਂ ਮੇਰਾ ਖਿਆਲ $200 ਹੀ ਹੈ, ਜਿਹੜਾ 1100 ਆਉਂਦਾ ਨਾਲ ਉਹ ਸਪਲੀਮੈਂਟ ਆ ਵੀ ਲਓ ਖਰਚੇ ਨੂੰ, ਤੇ ਉਹ ਬੰਦ ਕਰਨ ਲਈ ਸਰਕਾਰਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਉਹਨਾਂ ਪੈਸੇ ਨਹੀਂ ਹੈ ਸਾਡੇ ਕੋਲ, ਅਸੀਂ ਕੀ ਕਰੀਏ? ਹਾਂ, ਜਿਨ੍ਹਾਂ ਨੇ CPP 'ਚ ਕੰਟਰੀਬਿਊਸ਼ਨ ਕੀਤੇ, ਇੱਕ ਉਹ ਵੀ ਬੜਾ ਪੰਗਾ ਹੈ। ਜਦ ਤੁਸੀਂ ਸੈਲਫ ਇੰਪਲਾਇਡ ਹੋ ਜਾਂਦੇ ਹੋ, ਤੁਸੀਂ ਰਹਿਣੇ ਇਸ ਤਰ੍ਹਾਂ ਹੀ ਆ, ਤੇ ਤੁਹਾਡਾ ਐਮਪਲਾਇਰ ਕਰਦੇ ਹੋ ਕੰਮ, ਪਰ ਤੁਹਾਡਾ ਐਮਪਲਾਇਰ ਦਵਾਨੀ ਨਹੀਂ ਪਾਉਂਦਾ CPP 'ਚ। ਨਹੀਂ, CPP ਤੁਹਾਡੀ ਸਾਲ ਦੀ 5000 ਹੋਵੇ, 5000 ਤੁਹਾਡਾ ਐਮਪਲਾਇਰ ਪਾਵੇ, $10,000 ਹੋ ਗਿਆ, ਤੇ 20 ਸਾਲ ਕੰਮ ਕੀਤਾ $2,00,000 ਹੋ ਗਿਆ। ਇਹ ਵੀ ਬਹੁਤ ਵੱਡੀ ਮੁਸ਼ਕਿਲ ਹੈ। ਸੈਲਫ ਇੰਪਲਾਇਡ ਵਾਲਿਆਂ ਦੇ ਗਲ ਦੇ ਵਿੱਚ ਡਾਹਾ ਜਿਹੜਾ ਪਾਇਆ ਹੋਇਆ, ਕਰਦੇ ਹੋ ਕੰਮ ਉਸ ਤਰ੍ਹਾਂ ਹੀ 8-8, 10-10 ਘੰਟੇ। ਸੈਲਫ ਇੰਪਲਾਇਡ ਤਾਂ ਇਹ ਆ ਵੀ 2 ਘੰਟੇ ਲਾਏ, 4 ਘੰਟੇ ਲਾਏ ਇਸ ਕੰਮ ਤੇ, ਬਸ ਖਤਮ। ਜਦ ਤੁਸੀਂ ਕੰਮ ਫੁੱਲ ਟਾਈਮ ਕਰਦੇ ਹੋ, ਤੁਹਾਡੀ CPP ਦੀ ਕੰਟਰੀਬਿਊਸ਼ਨ ਤੁਹਾਡੇ ਇੰਪਲਾਇਰ ਵੱਲੋਂ ਹੋਣੀ ਚਾਹੀਦੀ। ਬਹੁਤ ਵੱਡਾ ਭਾਈਚਾਰੇ ਦਾ ਅੰਗ ਆ ਜਿਹੜਾ ਸੈਲਫ ਇੰਪਲਾਇਡ ਟਾਈਪ ਹੈ। ਹੁਣ ਟੈਕਸੀਆਂ ਵਾਲੇ ਨੇ, ਦਵਾਨੀ ਵੀ ਨਹੀਂ ਮਿਲਣੀ, ਕੰਮ ਜਿਹੜਾ ਕਰ ਲਿਆ, ਜਿੱਦਾਂ ਟੈਕਸੀ ਛੱਡਤੀ ਖਤਮ, ਕੋਈ CPP ਨਹੀਂ, ਕਿਤੋਂ ਨਹੀਂ ਹੈ ਕੁਛ, ਕਿਉਂਕਿ ਜਮਾ ਹੀ ਨਹੀਂ ਹੈ ਕੁਛ, ਇੰਪਲਾਇਰ ਨਹੀਂ ਪਾਉਂਦੇ। ਜੇ ਦੇਖਿਆ ਜਾਵੇ ਸੈਲਫ ਇੰਪਲਾਇਡ ਦੀ ਕੈਟੇਗਰੀ 'ਚ ਟੈਕਸੀਆਂ ਵਾਲੇ ਆਉਂਦੇ ਨਹੀਂ ਹੈ, ਕੰਮ ਕਰਦੇ ਨੇ ਉਹ ਪੂਰੀ ਟਾਈਮ ਸ਼ੀਟ ਦੇ ਨਾਲ ਯਾਰ, ਬਸ ਉਹ ਟੈਕਸ ਬਚਾਉਣ ਲਈ ਖਰਚੇ ਪਾ ਦੇਈਦੇ ਨੇ। ਫਿਰ ਸੈਲਫ ਕਾਹਦੇ ਖਰਚੇ ਪਾ ਦੋਗੇ? ਬੇਗਸ ਜਾਂਦੇ ਆ ਅਸੀਂ, ਕੋਈ ਵੀ ਨਹੀਂ ਖਰਚੇ। ਇੱਕ ਗੱਡੀ ਦਾ ਤੇਲ ਹੈ ਤੇ ਇੱਕ ਗੱਡੀ ਦੀ ਕਿਸ਼ਤ ਹੈ, ਵੱਧ ਤੋਂ ਵੱਧ ਉਹ ਵੀ ਕੁਝ % ਪਾ ਲਓਗੇ, ਹੋਰ ਕੀ ਪਾ ਲਓਗੇ ਸੈਲਫ ਇੰਪਲਾਇਡ ਤੁਸੀਂ? ਇਹ ਤਾਂ ਝੂਠ ਆ ਸਭ ਕੁਝ। ਜੇ 10 ਇੰਪਲਾਈ ਨੇ ਕਿਸੇ ਆਪਣੇ ਇੰਪਲਾਇਰ ਦੇ, ਉਹਨਾਂ ਦੀ 400 ਕੰਟਰੀਬਿਊਸ਼ਨ ਆ CPP ਦੇ, ਉਹ $4,000 ਮਹੀਨੇ ਦਾ ਬਚਾ ਰਿਹਾ। ਪੈਨਸ਼ਨ ਦੀ ਕੋਈ ਸਿਸਟਮ ਕਰਨਾ ਚਾਹੀਦਾ। ਸਰੀਰ ਕਿੰਨੇ ਚਿਰ ਤੱਕ ਚੱਲੂਗਾ? ਔਰ ਪੂਰੀ ਪਲੈਨਿੰਗ ਚਾਹੀਦੀ ਹੈ। ਹੁਣ ਜਾਂ 50-52 ਤੇ ਹੋ ਗਏ, 15 ਸਾਲ ਦੀ ਪਲੈਨਿੰਗ ਤੁਹਾਡੇ ਮਨ 'ਚ ਚਾਹੀਦੀ ਹੈ ਵੀ ਮੈਂ 65 ਤੋਂ 80 ਤੱਕ ਜਾਂ ਜਿਉਣਾ, 15 ਸਾਲ ਮੇਰਾ $5-6 ਲੱਖ ਮੇਰਾ ਕਿੱਥੋਂ ਆਉਣਾ? ਜੇ ਇੱਥੋਂ 5-6 ਨਹੀਂ ਆਉਣਾ ਤਾਂ ਝੱਗਾ ਚੁੰਨੀ ਚੱਕ ਕੇ ਜੇ ਪਿੰਡ ਬਸਣਾ ਜਾ ਕੇ, ਉੱਥੇ ਠੇਕਾ ਹੈ ਵੀ ਤੁਹਾਨੂੰ ਮਹੀਨੇ ਦਾ 25-30 ਹਜ਼ਾਰ ਆਵੇ, ਉੱਥੇ $1,000 ਦਿਹਾੜੀ ਦਾ ਨਹੀਂ। ਉਧਰੋਂ ਗੋਡੇ ਖੜ ਜਾਣੇ ਨੇ, ਪੈਨਸ਼ਨਾਂ $1,000-1,100 ਦਾ ਪਤਾ ਨਹੀਂ ਕਦ ਸਪਲੀਮੈਂਟ ਖਤਮ ਹੋ ਜਾਵੇ, ਤੇ ਫੇਰ ਕਿਵੇਂ ਜਿਉਣਾ? ਕਿਵੇਂ ਹੈ? ਬਹੁਤ ਔਖਾ ਹੈ। ਆ ਜਿਹੜੇ ਚੱਕਰ ਚੁੰਡੇ ਵਾਂਗੂ ਫਿਰਦੇ ਨੇ ਨਾ ਆਲੇ-ਦੁਆਲੇ, ਕਮਨ ਡੈਡ, ਇਹਨਾਂ ਕੋਲ ਸਮਾਂ ਨਹੀਂ ਮਿੱਤਰਾ। ਤੇਰੇ ਡਾਇਪਰ ਬਦਲਣ ਦਾ ਯਾਦ ਰੱਖ ਲਿਓ, ਉਸ ਤੋਂ 15 ਸਾਲਾਂ ਨੂੰ ਜਿਹੜਾ ਕੁਝ ਹੋਣਾ, ਇਹਨਾਂ ਦੀ ਜ਼ਿੰਦਗੀ ਆਪ ਲਾਟੂ ਬਣ ਜਾਣੀ ਹੈ। ਇਹਨਾਂ ਨੂੰ $10,000 ਚਾਹੀਦਾ ਉਹ ਫ੍ਰੀ ਘਰ ਜਿਉਣ ਦੇ ਲਈ। $10,000 ਚ ਇਹਨਾਂ ਦੀ ਰੋਟੀ ਚੱਲਣੀ ਅੱਜ ਤੋਂ 15 ਸਾਲਾਂ ਨੂੰ। ਜਿਵੇਂ ਮਹਿੰਗਾ ਹੋਇਆ ਦੇਸ਼, ਜਿਵੇਂ ਪਿਛਲੇ 20 ਸਾਲਾਂ ਚੋਂ ਦੇਖ ਲਓ, 500 ਤੋਂ 3500 ਤੇ ਗਿਆ ਨੇ ਇੱਕ ਘਰ ਦਾ ਖਰਚਾ। 150 ਦੀ ਗਰੋਸਰੀ ਸੀ 2 ਜਣਿਆਂ ਦੀ ਅੱਜ ਤੋਂ 20 ਸਾਲ ਪਹਿਲਾਂ। 30 ਸੈਂਟ ਸੀ ਗੈਸ, $400 ਸੀ ਇੱਕ ਬੈਡਰੂਮ ਦੀ ਬੇਸਮੈਂਟ, $70 ਸੀ ਇੰਸ਼ੋਰੈਂਸ ਕਾਰ ਦਾ, 2000 ਦੀ ਆਉਂਦੀ ਸੀ ਕਾਰ ਪੁਰਾਣੀ। ਹੁਣ ਫ੍ਰੀ ਘਰ ਤੋਂ ਬਿਨਾਂ 3500 ਤੋਂ $4,000 ਦੀ ਘਰ ਚੱਲਦਾ, ਤੇ ਇਹਨਾਂ ਦਾ 10,000 ਚੱਲਣਾ, ਜਿਹਨਾਂ ਨੇ ਸਕਿਪ ਦਾ ਡਿਸ਼ਜ਼ ਆਰਡਰ ਕਰਦੀਆਂ ਨੇ। ਮਹੀਨੇ ਹਫ਼ਤੇ ਬਾਅਦ ਇਕੱਠੇ ਭਾਂਡੇ ਧੋਇਆ ਕਰਨਗੇ ਆਪਣੇ ਡਿਸ਼ਵਾਸ਼ਰ 'ਚ। ਇਹਨਾਂ ਨੂੰ ਫ੍ਰੀ ਕਰ ਕਰਕੇ ਦੋਗੇ ਤਾਂ ਇਹਨਾਂ ਦਾ 10,000 ਚ ਗੁਜ਼ਾਰਾ ਹੋਣਾ। ਤੁਹਾਡੇ ਲਈ ਜੇ ਕਹੋ ਵੀ ਇਹਨਾਂ ਕੋਲ ਸਮਾਂ ਦਾ ਵੀ ਆ ਬਹਿ ਜੀਏ, ਲਓ, ਇਹ ਸੱਚ ਕਰਿਓ, ਆਪਣਾ ਜਿਹੜਾ ਬੁਢਾਪਾ ਹੁਣੇ ਸਾਂਭੋ ਤੇ ਉਹਦੀ ਪਲੈਨਿੰਗ ਸ਼ੁਰੂ ਕਰੋ। ਬਈ ਆ ਮੇਰਾ ਖਾਤਾ ਇਹ 'ਚ ਮੈਂ 10-15 ਹਜ਼ਾਰ 20 ਹਜ਼ਾਰ ਜਿਹੜਾ ਕੋਈ ਪਾਉਣਾ ਹੈ, ਤੇ ਮੈਂ ਸਾਂਭਣਾ, ਕਿਤੋਂ ਆਇਆ, ਕਿਤੋਂ ਕੋਈ ਕੈਪੀਟਲ ਗੇਨ ਆਇਆ, ਪੈਸੇ 4 ਸਾਂਭ ਲਓ। ਜਿਹੜੇ ਸੈਲਫ ਇੰਪਲਾਇਡ ਨੇ ਉਹ ਕਿਸੇ ਕੈਟੇਗਰੀ 'ਚ ਜਾਂਦੇ, ਕਿਤੋਂ ਕੰਮ ਦੀ ਪੈਨਸ਼ਨ ਨਹੀਂ ਆਉਣੀ ਉਹਨਾਂ ਨੂੰ। ਇਹ ਬਜ਼ੁਰਗਾਂ ਨੂੰ ਮੈਂ ਉਹਨਾਂ ਨੂੰ ਵੇਖ ਕੇ ਜਦੋਂ ਫੈਸਿਲਿਟੀ, ਮੈਂ ਹੈਰਾਨ ਹੋ ਗਿਆ ਯਾਰ ਵੀ ਇਹੋ ਜਿਹੀ ਜ਼ਿੰਦਗੀ ਬਜ਼ੁਰਗ ਜਿਉਂਦੇ ਨੇ। ਮੈਂ ਇੱਕ ਬਜ਼ੁਰਗ ਜੀ ਨੂੰ ਮਿਲਣ ਗਿਆ, ਮੈਂ ਕਿਹਾ ਤੁਹਾਡੇ ਵਰਗੀ ਤਾਂ ਅਸੀਂ ਨਹੀਂ ਜਿਉਂਦੇ। ਆ ਕਾਰ ਬੈਂਟਲੀ ਖੜੀ ਆ ਘੁੰਮਣ ਨੂੰ, ਬੱਸਾਂ ਖੜੀਆਂ ਨੇ ਲਿਜਾਣ ਨੂੰ, ਅੰਦਰ ਪਾਣੀ ਧਾਣੀ ਤੁਹਾਡਾ, ਤੇ ਘਰ ਆ ਰੂਮ ਇੰਨਾ ਸਫਾਈ, ਤੇ ਦਿਹਾੜੀ 'ਚ 3 ਵਾਰ ਸ਼ੀਟਾਂ ਬਦਲੀਆਂ ਜਾਂਦੇ। $5,000 ਚ ਤਾਂ ਤੁਸੀਂ ਤਾਂ ਰਹਿੰਦੇ 5 ਸਟਾਰ।
ਆ ਫੂਡ ਜਿਹੜਾ ਤੁਸੀਂ ਖਾ ਰਹੇ ਹੋ ਇਹਨੂੰ ਦੇਖ ਕੇ ਸਾਨੂੰ ਤਾਂ ਐਂ ਲੱਗਦਾ ਵੀ ਅਸੀਂ ਤਾਂ ਘਰਾਟਾਂ ਦੇ ਕੰਢੇ ਹੀ ਬੈਠੇ ਆ। ਫਿਰ ਉਹ ਦਿਮਾਗ 'ਚ ਗੱਲ ਆਈ, ਤੁਹਾਡੇ ਨਾਲ ਸਾਂਝੀ ਕਰਾਂ ਵੀ ਅੱਗਾ ਨੇੜੇ ਆ ਗਿਆ, ਪਿੱਛਾ ਰਹਿ ਗਿਆ ਦੂਰ। ਆਪਣੀ ਸੇਵਿੰਗ ਜਿਨ੍ਹਾਂ ਕੋਲ ਹੈਗੀ ਕੰਮ ਕਰਦੇ ਨੇ ਉਹਨਾਂ ਦਾ ਸਿਰ ਮੱਥੇ, ਜਿਹੜੇ ਕਟਾਉਂਦੇ ਨੇ, ਜਿਹਨਾਂ ਨੂੰ ਪਤਾ ਵੀ ਇੰਨੀ ਪੈਨਸ਼ਨ ਮਿਲ ਜਾਣੀ ਆ, ਕੰਮ ਦੀ ਮਿਲੂ, ਯੂਨੀਅਨ ਦੀ ਮਿਲੂ, ਤੇ ਕਈਆਂ ਫਿਰ ਉਹ ਖੁਸ਼ ਨੇ। ਪਰ ਉਹ ਵੀ ਮਿੱਤਰੋ ਜਦ ਮਿਲਣੀਆਂ ਚੱਕ ਕੇ ਉਹਨਾਂ ਨੂੰ ਨਾ ਦੇਈ ਚੱਲੋ ਜਿਨ੍ਹਾਂ ਨਾਲ ਸਾਰੀ ਜ਼ਿੰਦਗੀ ਜਿਨ੍ਹਾਂ ਦੇ ਸਿਰ ਤੇ ਲਾਈ। ਤੇ ਜਿਹੜੇ ਥੋੜੇ ਬੜੇ ਬੈਠੇ ਨੇ ਉਹਨਾਂ ਨੂੰ ਝਪੱਟਾ ਨਾ ਮਾਰੋ, ਉਹਨਾਂ ਦੇ ਪੈਸੇ ਨਾਲ ਰਹਿਣ ਦਿਓ, ਨਜ਼ਾਰੇ ਲੈਣ ਦਿਓ। ਜਮਾ ਹੈਗੇ ਤਾਂ ਜਮਾ ਰਹਿਣ, ਉਹਨਾਂ ਦੇ ਕਿਤੇ ਨਹੀਂ ਜਾਣਾ ਉਹਨਾਂ ਨੇ। ਇਹਨਾਂ ਨੇ ਕਿਹੜਾ ਪਿੰਗਲਵਾੜੇ ਨੂੰ ਦੇਣੇ ਨੇ, ਇਹਨਾਂ ਨੇ ਤੁਹਾਨੂੰ ਹੀ ਦੇ ਕੇ ਜਾਣੇ ਨੇ। ਪਰ ਐ ਨਾ ਕਰੋ ਵੀ ਆ ਫੜਾ ਉਰੇ ਕਾਰਡ ਮਾੜੇ ਜਿਹੇ ਕਢਾ ਲਿਆਈਏ ਤੇਰੇ ਬਾਪੂ, ਲੈ ਕਾਰਡ ਘਸਾ ਲਈਏ। ਇੱਕ ਘਸਾਉਣ ਦਾ ਸ਼ਬਦ ਬਹੁਤ ਚੱਲਦਾ, ਪਿੰਨ ਕੋਡ ਲੈ ਕੇ ਕਾਰਡ ਜੇਬ 'ਚ ਪਾਈ ਫਿਰਦੇ ਨੇ। ਉਹਨਾਂ ਨੂੰ ਖੁਦਦਾਰੀ ਤੇ ਮਾਪਿਆਂ ਨੂੰ ਵੀ ਚਾਹੀਦਾ ਵੀ ਜੇ ਧੀ ਪੁੱਤ ਤੁਹਾਨੂੰ ਸਾਂਭਦੇ ਆ ਉਹਨਾਂ ਦਾ ਹੱਕ ਨਾ ਦਿਓ ਕਿਸੇ ਨੂੰ ਚੱਕ ਕੇ, ਵੀ ਕਿਸੇ ਨੂੰ ਹੋਰ ਗੋਝ ਦੇ ਵਿੱਚ ਚੱਕਿਆ ਤੇ ਚੱਲ ਉੱਥੇ ਦੇ ਤੇ ਇੱਥੇ ਦੇ ਤੇ। ਇਹ ਨਹੀਂ ਹੋਣੀ ਚਾਹੀਦੀ ਗੱਲ। ਤੁਹਾਡੇ ਲਈ ਪੈਸੇ ਨੇ, ਉਹ ਜਿਨ੍ਹਾਂ ਨੇ ਤੁਹਾਨੂੰ, ਜਿਹੜੇ ਸਾਂਭਦੇ ਨੇ, ਉਹਨਾਂ ਦੀ ਡਿਊਟੀ ਆ। ਤੁਸੀਂ ਉਹਨਾਂ ਨੂੰ ਵੱਡਾ ਕੀਤਾ, ਪੜ੍ਹਾਇਆ, ਸਮਾਜ ਦੇ ਵਿੱਚ ਲੈ ਕੇ ਆਏ, ਉਹ ਸਾਂਭਣ ਤੁਹਾਨੂੰ। ਪਰ ਜਿਹੜੀ ਸਰਕਾਰ ਤੁਹਾਨੂੰ ਸਾਂਭਣੇ ਪੈਸੇ ਦਿੰਦੀ ਆ ਉਹ ਤੁਹਾਡੇ ਨੇ। ਉਸ ਖੰਡਾਉਣ, ਜੇ ਧੀ ਪੁੱਤ ਨਹੀਂ ਮੰਗਦੇ ਤਾਂ ਇਹ ਵੀ ਨਹੀਂ ਹੈ ਵੀ ਗਾਹਾਂ ਟੱਬਰ ਨੂੰ ਤੁਸੀਂ ਆਪਣਿਆਂ ਨੂੰ, ਪੇਕਿਆਂ ਨੂੰ, ਮਾਵਾਂ ਨੂੰ, ਕਈਆਂ ਨੂੰ ਬੜਾ ਹੁੰਦਾ ਵੀ ਸਿੱੜਦੀਆਂ ਹੱਥ ਵਿੱਚ, ਚੱਲ ਲੈ ਜਾ ਇੱਧਰ ਦੀ ਕੱਢ ਕੇ ਤੇ ਉੱਥੇ 60 ਨਾਲ ਜਦ ਗੁਣਾ ਹੁੰਦੇ ਕਰਦੇ ਭਤੀਜਿਆਂ ਨੂੰ ਖੁਸ਼। ਆਹ ਗੱਲੋਂ ਵੀ ਘਰਾਂ 'ਚ ਬਹੁਤ ਮੁਸ਼ਕਲ ਹੈ। ਤੋ ਇਹ ਜਿਹੜਾ ਪੈਨਸ਼ਨ ਦੇ ਤੌਰ ਤੇ ਮੈਂ ਹੈਰਾਨ ਹੋ ਗਿਆ। ਮੈਂ ਉਹ ਬਜ਼ੁਰਗ ਨੂੰ ਪੁੱਛਿਆ, ਮੈਂ ਜੀ ਕਿੰਨੇ ਹੋ ਗਿਆ? 1200 ਆਉਂਦਾ ਸਰਕਾਰ ਦਾ, ਜਿਹੜਾ 3800 ਮੇਰੇ ਕੰਮ ਦੀ ਪੈਨਸ਼ਨ ਆ, $5000। ਬੱਚੇ ਵੈਲ ਆਫ ਨੇ, ਉਹ ਵੀ ਵੇਲੇ ਕਵੇਲੇ ਦੇ ਜਾਂਦੇ ਨੇ, ਕੋਈ 2000 ਦੇ ਗਿਆ, ਕੋਈ 4000 ਦੇ ਗਿਆ। ਤੇ ਮਿਲਣ ਨੂੰ ਮਿਲਣ ਮੁੱਲ ਨਹੀਂ ਆਉਂਦੇ, ਮਿਲਣ ਮੁੱਲ ਤਾਂ ਆਉਂਦੇ ਨੇ 2 ਹਫ਼ਤਿਆਂ ਬਾਅਦ ਹੀ। ਪਰ ਆਮ ਲਿਵਿੰਗ ਗੁੱਡ ਲਾਈਫ, ਛੱਡੋ ਬਸ, ਬਾਕੀ ਕੀ ਕਰਨਾ ਹੁਣ, ਇੱਕ ਦਿਨ ਜਾਣਾ ਹੀ ਆ। ਦੇਖ ਇੱਥੇ ਫੈਸਿਲਿਟੀ ਕਿੰਨੀ ਵਧੀਆ। ਮੈਂ ਵਾਕਈ ਹੈਰਾਨ ਹੋ ਗਿਆ ਯਾਰ, ਇੰਨੀ ਵਧੀਆ ਜ਼ਿੰਦਗੀ। ਕੁਛ ਨਹੀਂ ਕਰਨਾ, ਸਾਰਾ ਦਿਨ ਆਨੰਦ ਕਰਨਾ ਹੈ, ਬਸ ਕੱਪੜੇ ਬਦਲਣੇ ਨੇ, ਬੈੱਡ ਸ਼ੀਟਾਂ ਬਦਲਣੀਆਂ ਨੇ, ਹੱਥ ਨੇ ਪੇਕ ਵੀ ਲਾਉਣਾ। ਆਹ ਦੇਖ ਲੈ ਪਈਆ। ਮੈਂ ਕਿਹਾ ਤੁਸੀਂ ਤਾਂ ਸਿਰੇ ਹੋ, ਅਸੀਂ ਤਾਂ ਘਾਹ ਹੀ ਖੋਦਦੇ ਫਿਰਦੇ ਹਾਂ। ਫਿਰ ਕਹਿੰਦੇ ਆ ਜਾ ਤੂੰ ਡਾਲਾ ਮੰਜਾ ਆਪਣੇ। 1:56 ਹੋਏ ਨੇ ਜੀ। ਤੇ ਅਸਲ ਨਾ ਜਦ ਤੁਸੀਂ ਜਵਾਨੀ ਪਹਿਰੇ, ਹੁਣ 50 ਦੇ ਜਵਾਨ ਹੀ ਹੈ, ਭੱਜੇ ਨੱਠੇ ਫਿਰਦੇ ਨਾ, ਬੰਦਾ ਸੋਚਦਾ ਨਹੀਂ ਕਿ ਐ ਹੋਣਾ। ਇਹੋ ਜਿਹੀ ਗੱਲ ਨਹੀਂ ਵੀ ਆਪਾਂ ਡੈਪਰਾਂ ਡੂਪਰਾਂ ਜਾਵਾਂਗੇ, ਐ ਤਾਂ ਉਮਰਾਂ ਬਹੁਤ ਹੁਣ ਲੰਮੀਆਂ ਹੋ ਰਹੀਆਂ ਨੇ। ਪਰ ਮੈਂ ਉਹ ਕਹਿਣਾ ਕਿ ਕਾਗਜ਼ ਪੱਤਰ ਕੋਈ ਸਹੀ ਕਰਨੀ ਚਾਹੀਦੀ। ਨਵੇਂ ਅਖੀਰ 'ਚ ਗੀਤ ਤੁਹਾਨੂੰ ਸੁਣਾ ਕੇ ਜਾਣਾ ਹੁਣ, ਬਹੁਤ ਪਿਆਰਾ। ਤੇ ਕੱਲ ਨੂੰ ਮੁੜਦਾ 12:30 ਵਜੇ ਫੇਰ। ਜਿਉਂਦੇ ਵਸਦੇ ਰਹੋ ਤੇ ਸਾਰੇ ਚੜ੍ਹਦੀਆਂ ਕਲਾਂ 'ਚ ਰਹੋ। ਤੇ ਕੋਈ ਸ਼ਬਦ ਅਜਿਹਾ ਜਿਹੜਾ ਕਿਸੇ ਦੇ ਸੂਤ ਨਾ ਬੈਠੇ ਤਾਂ ਉਹਦੇ ਲਈ ਮਾਫੀ। ਰੱਬ ਰੱਖ।